एआरपी 1550 AM ते तुहाडा स्वागत है। मैं तुहाडा मेजबान हरजीत सिंह गिल। 12:38 होए ने ते 5 नवंबर दा दिन वरा 2021 दा शुक्रवार है, जुमा ते 20 हो गया कत्तक। नानके समत 553 निगाह हार्दिक स्वागत है जी। गल्लां वास्ते अज कुछ खबरां तो बाद मेरा पिंड मेरे खेत दे विच कोई याद पंजाब दी आ दिन जिहड़े चल रहे ने दिवाली दी कोई याद आपां सांझी करांगे। पुराने समें दे विच सादियां जां दिवालियां हुंदियां, लोक गिद्दड़ पीढ़ियां नूं अग ला के खुश हो जांदे, बड़ा कुछ नहीं सी हुंदा। हुण भी पिंडां दे विच मैं महसूस कीता कि लोक शहरां तों परां हट के पिंडां दे विचों ही खरीदो फरोख ते इस दिवाली ते बहुत कीती, पिंड पता कीता, दुकान लाई बैठे। मैं क्या हुण तुसी अज की दराहे है ना, असी नहीं जाना, पता नहीं की दुध च पापा बेची जांदे ने उत्थे। सो खैर कुदरत है बई, असी मुड़ के आउणा जे पिछे पासे नूं ते अज याद आपां सांझी करनी है। कल दिन लंघ के गया बंदी छोड़ दिवस ते दिवाली दा, बहुत गल्लां चल रही जी, ये तां अगे आ जी, वो फरवरी च है। चलो कुछ चीजा ने वह सियाणिया ने करनिया ने, कौम दे नेता ने रल के करनिया ने भी वह की महसूस करते हैं कद तो यह जिहड़ा दिन मनाए जाण। आपां तां हुण जिवें मनदे ने उस तरह ही रखणे ने ते उस तरह ही आपां गल करांगे। ते 1844-247-1550 बचपन दीआं कोई यादां, यही जिंदगी है मेरे ख्याल जी। आपां याद करदे हां अज आपां सांझियां करांगे कुछ दिवाली की गलबात तुहानूं सुणावेंगे ते तुसीं शामिल होना। 1-844-247-1550 1844-247-1550 ते देश मेरे दे बांके गभरू मस्त अलड़ मुटियारा नचदे टपदे गिद्धा पाउंदे गाउंदे रहिंदे वारां प्रेम लड़ी विच इंज परोते ज्यो पूंजा दियां डारा मौत नाले करन मखौला मस्ते विच प्यारा कुदरत दे मैं कादर अगे इहो अर्ज गुजारा देश पंजाब दियां खिड़ियां रहन बहारा देश पंजाब दियां खिड़ियां रहन बहारा तारा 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 बोलियां दा खूह भरदिया जिथे पानी भरन मटियारा बोलियां दी सड़क बन्ना जिथे चलदियां मोटर कारा बोलियां दी रेल भरा जिथे दुनिया चढ़े हजारा बोलियां दी किक्कर भरा जिथे काटो लवे बहारा बोलियां दी नहर भरा जिथे लगदे मोगे नाला जिउंदी मैं मर गई कड्डियां जेठ ने गाला जिउंदी मैं मर गई कड्डियां जेठ ने गाला। 12:42 हो गए, 42 ते सारे दा तुहाडा धन्नवाद जिन्हें भी प्रोग्राम सुन रहे हैं। शुक्रवार का दिन है अज गल्लां बातां आपां पिंडां दीआं पुराणियां करांगे। उदों पहलां कुछ खबरां एक दो सुना रहे हैं। एक तां खबर यह भी पिछले दिन तुहानूं अलबर्टा दे एक मिनिस्टर की गल सुनाई सी ना, जिहड़ा दफ्तर च डक्किया जांदा सी पी लैंदा ही घुट, उहने तां जिहड़ा रिजाइन कर दिता है, कहिंदा बस मेरी बस है। मिनिस्टर ने जिन्हें रिजाइन किया है वह एग्रीकल्चर ते फॉरेस्टरी का जंगलात महकमे का मंत्री है नवा डेवन ब्रिशन ब्रिशन उन्हां ने जब हम पिछले दिन ही गल चली सी दारू पी के ललकरे मारदा ते कुड़ियां नूं गलत बोलदा है, हुण उसने जड़ा परा हो गया, कहना भी मैं हूं सूबे फिर ऐ कहते होंगे जाते होंगे जब भी यही कहते होंगे हम जवाकों समा बिता जवाकों के हम समा बिता यह भी कहते होंगे हूं कहते भी सूबे लिए मेरी मंत्री मंडल लिए चंगा है कि मैं स्टेप साइड कर लव। देखो पबलिक लाइफ है जड़ी राजनीति है इन्नी सौखी नहीं जिनी सानू लगती है, इना बहुत सौखी है। खास तौर पर तो
ਸਾਡੇ ਭਾਈਚਾਰੇ ਲਈ ਤਾਂ ਜ਼ਿਆਦਾ ਹੀ ਔਖੀ ਹੈ। ਸਾਡੇ ਮਨ ਦੇ ਵਿੱਚ ਬਹੁਤ ਜ਼ਿਆਦਾ ਜਿਹੜੀਆਂ ਆਸਾਂ ਨੇ ਵੀ ਆਹ ਵੀ ਕਰਨੇ, ਆਹ ਵੀ ਕਰਨ, ਆਹ ਨਾ ਕਰਨ, ਇਹ ਨਾ ਕਰਨ। ਆਰਾਮ ਵੀ ਆ, ਕੰਫਰਟ ਵੀ ਦਿੱਤਾ ਹੋਇਆ ਨੀ ਸਰਕਾਰਾਂ ਵੀ, ਡੱਬੀ ਤੁਰੀ ਜਾਓ ਜੇ, ਇਹ ਨੀ, ਤਨਖਾਹਾਂ ਤਨਖਾਹਾਂ ਵੀ ਵਧੀਆ ਨੇ, ਰਹਿਣ ਸਹਿਣ ਨੂੰ ਵੀ ਵਧੀਆ। ਫਿਰ ਆਪਣੀ ਪੰਜਾਬੀਆਂ ਦੇ ਹਿਸਾਬ ਨਾਲ ਚੜ੍ਹਤ ਜਿਹੜੀ ਹੈ ਉਹ ਵੀ ਹੈਗੀ ਹੈ, ਪਰ ਇਹਨਾਂ ਨੂੰ ਇਹ ਲੋਕਾਂ ਦੀ ਜਿਹੜੀ ਖੁਰਦਬੀਨੀ ਅੱਖ ਹੈ ਉਹਦੇ ਥੱਲੇ ਵੀ ਰਹਿੰਦੇ ਆ। ਕਰ ਲੈਣ ਕੁਛ ਫਿਰ ਫਸ ਜਾਂਦੇ ਆ। ਹੁਣ ਟਰੂਡੋ ਹੋਣੀ ਕਿੱਥੇ ਗਏ ਸੀ ਆਗਾ ਖਾਨ ਦੀ ਆਈਲੈਂਡ ਤੇ, ਫਸ ਗਈ ਕਹਾਣੀ, ਕਿੱਡੀ ਦੂਰ ਸੀ, ਆਫਸ਼ੋਰ ਸੀ, ਗੱਲ ਨਿਕਲ ਜਾਂਦੀ ਹੈ ਵਿੱਚੋਂ ਵੀ ਉੱਥੇ ਭਾਈ ਤੁਰਿਆ ਫਿਰਦਾ ਹੈ ਤਾਂ ਮੁਰਜਾਂ ਕਰਦਾ ਫਿਰਦਾ। ਚੱਲ ਉਧਰ ਤਾਂ ਕੰਮ ਸਿੱਧਾ ਹੋ ਗਿਆ, ਆਮ ਸੋਰੀ, ਬਸ ਇੱਥੇ ਸੋਰੀ ਕਹਿ ਦਿੱਤਾ ਜੇ ਮੂਹਰਿਓਂ, ਅਗਲਾ ਦੁਬਾਰਾ ਕਹੋ ਫੇਰ ਕੇ, ਅਗਲਾ ਕਹਿੰਦਾ ਯਾਰ ਕਹਿ ਤਾਂ ਦਿੱਤਾ ਹੁਣ ਸੋਰੀ, ਕਿੰਨੀ ਕੁ ਵਾਰ ਕਹਿਣਾ ਸੋਰੀ। ਤੇ ਇਹ ਹੁਣ ਹਲੇ ਚਾਰ ਦਿਨ ਪਹਿਲਾਂ ਹੀ ਇਹ ਆਵਾਜ਼ ਆਈ ਆ ਵੀ ਇਹ ਬੰਦਾ ਸ਼ਰਾਬ ਪੀਂਦਾ ਆਪਣੇ ਦਫ਼ਤਰ ਦੇ ਵਿੱਚ ਲੇਟ ਆਫਟਰਨੂਨ, ਮਤਲਬ 3 ਵਜੇ ਚਾਹ ਦੇ ਟਾਈਮ ਨਾਲ ਸ਼ੁਰੂ ਕਰਨ ਦਾ। ਅਸਲ ਅਲਕੋਹਲ ਦੀ ਜਿਹੜੀ ਅਲਕੋਹਲ ਦੀ ਪ੍ਰੋਬਲਮ ਆ, ਅਡਿਕਸ਼ਨ ਆ ਜਿਹੜੀ, ਉਹਨਾਂ ਨੂੰ ਤਾਂ ਉਹਦਾ ਦਿਹਾੜੀ ਵੀ ਨਹੀਂ ਲੰਘਣ ਦਿੰਦੇ, ਸੋਰੀ ਸਵੇਰਾ ਵੀ ਨਹੀਂ ਲੰਘਣ ਦਿੰਦੇ। ਹੁਣ ਇਹਦੇ ਚ ਥੋੜਾ ਜਿਹਾ ਇੱਕੋ ਹੀ ਹੈ, ਜਿਵੇਂ ਭਾਈਚਾਰੇ ਦੇ ਵਿੱਚ ਆਪਣੇ ਸੋਸਾਇਟੀ ਦੇ ਵਿੱਚ ਵੀ ਆਮ, ਇਸ ਨੂੰ ਕਿਸੇ ਅਡਿਕਸ਼ਨ ਦੇ ਵਿੱਚ ਸ਼ਰਾਬ ਨੂੰ ਨਹੀਂ ਉਗਣਦੇ, ਉਹ ਕਹਿੰਦਾ ਨਾ ਨਾ ਸ਼ਰਾਬ ਇਹ ਪੀਂਦਾ। ਤੇ ਪਿੰਡਾਂ ਦੇ ਵਿੱਚ ਹੁਣ ਜ਼ਿਆਦਾ ਦੂਜੇ ਨਸ਼ੇ ਚੱਲ ਗਏ, ਤਾਂ ਦੇਖ ਦਖਈਏ ਵਾਲੇ ਜਦ ਜਾਂਦੇ ਹੁੰਦੇ ਸੀ ਤਾਂ ਉਹ ਕਹਿਣ ਲੱਗ ਵੀ ਚੱਲ ਥੋੜੀ ਬਹੁਤੀ ਜੇ ਦਾਰੂ ਦੱਪਾ ਪੀਂਦਾ, ਭੁੱਕੀ ਭਾਕੀ ਖਾਂਦਾ ਮੁੰਡਾ, ਇਹਦਾ ਕੋਈ ਗੱਲ ਨੀ, ਕਿਤੇ ਨਸ਼ੇ ਦੂਜੇ ਤਾਂ ਨੀ ਕਰਦਾ, ਇਉਂ ਕਹਿਣ ਲੱਗ ਗਏ। ਤੇ ਪੰਜਾਬ ਦੇ ਵਿੱਚ ਇਹ ਗੱਲ ਹੋਈ। ਤੇ ਇਹ ਜਿਹੜੀ ਹੁਣ ਜਿਹੜਾ ਲੋਕਾਂ ਦੇ ਨਾਲ ਜਦ ਕੋਈ ਗੱਲ ਬਾਤ ਚੱਲਦੀ ਹੈ, ਲੋਕਾਂ ਦੀ ਕਚਹਿਰੀ ਚ ਗੱਲ ਆ ਜਾਂਦੀ, ਉਹਨੂੰ ਤੁਸੀਂ ਟਿਕਣ ਨੀ, ਟਿਕਦੀ ਨੀ ਹੈ ਉਹ, ਬਈ ਜੇ ਦੱਬੀ ਗਈ ਤੇ ਫੇਰ ਵੀ, ਜੇ ਹੁਣ ਆਹੀ ਇਹੀ ਕਹਾਣੀ ਹੁੰਦੀ ਹੈ ਕਿਤੇ ਆਪਣੇ ਉੱਥੇ ਹੁੰਦੀ, ਉਹ ਕਹਿੰਦੇ ਬਾਬਲਾ ਤਾਂ ਉੱਥੇ ਦੇਖਣੇ ਨੀ ਸੀ ਦੇਣਾ ਕਿਸੇ ਨੇ, ਜੇ ਦੇਖ ਵੀ ਜਾਣਾ ਕਹਿੰਦਾ ਫੇਰ ਕੀ ਹੋਇਆ, ਕੋਈ ਟਲਾ ਲਈ ਤੁਸੀਂ ਨੀ ਪੀਂਦੇ ਉੱਥੇ, ਇਉਂ ਕਹਿਣਾ ਸੀ ਮੂਹਰੇ। ਤੇ ਪਰ ਜਿਹੜਾ ਇੱਥੇ ਉਸ ਚੀਜ਼ ਦਾ ਫਰਕ ਹੈ ਬਹੁਤ, ਇੱਥੇ ਫੇਰ ਵੀ ਅਕਾਊਂਟੇਬਿਲਟੀ ਹੈ, ਇੱਥੇ ਲੋਕਤੰਤਰ ਮਰਿਆ ਨਹੀਂ ਹੈ, ਇੱਥੇ ਚੱਲਦਾ ਬਹੁਤ ਜ਼ਿਆਦਾ ਨੀ, ਇੱਥੇ ਢਿੰਗੋ ਜ਼ੋਰੀ ਨੀ ਹੁੰਦੀ ਬਈ ਮਦ ਮਰਜ਼ੀ ਨਾਲ ਹੀ ਆ ਚੱਕ ਲਈ, ਉੱਥੇ ਉੱਥੇ ਤਾਂ ਕੋਈ ਪੁੱਛਦੇ ਨੀ, ਫਿਰ ਕਨਫਲਿਕਟ ਵਾਲੀ ਗੱਲ ਹੀ ਨੀ, ਉੱਥੇ ਤਾਂ ਸ਼ਰਿਆ ਮਿਨਿਸਟਰ ਆਪਣੇ ਨੌਕਰਾਂ ਦੇ ਨਾਂ ਤੇ ਖੱਡਾਂ ਲੈ ਦਿੰਦੇ ਨੇ, ਤੇ ਜੇ ਫਸੇ ਫਸ ਗਈ ਗੱਲ ਹੋਊਗਾ ਚੱਲ ਛੱਡ ਦਿੰਦੇ ਫਿਰ, ਉੱਥੇ ਕਿਹੜੇ ਨੇ ਹੁਣ ਜਿਹੜੀ, ਇਹ ਤਾਂ ਹੁਣ ਇਹਨੇ ਦੱਸਣਾ ਨੀ ਬਈ ਜਿਹੜੀਆਂ ਮੋਹਾਲੀ ਦੇ ਆਲੇ ਦੁਆਲੇ ਸ਼ਾਮ ਲਾਟਾਂ ਜਿਹੜੀਆਂ ਜੋ ਰੋਕੀਆਂ ਹੋਈਆਂ ਨੇ, ਹੁਣ ਸਾਰਿਆਂ ਨੇ ਰੋਕੀਆਂ ਨੇ, ਦੱਸਣਾ ਨੀ ਕਿਸੇ ਨੇ। ਜਿਹੜਾ ਨਵਾਂ ਚੰਡੀਗੜ੍ਹ ਬਸਿਆ ਉਹਦੇ ਆਲੇ ਦੁਆਲੇ ਜਿਹੜਾ ਫਾਰਮ ਦੇ ਨਾਂ ਤੇ ਨਾ, ਫਾਰਮ ਹਾਊਸ ਦੇ ਨਾਂ ਤੇ ਉਹ ਬਹੁਤ ਕੁਝ ਦੱਬੀ ਬੈਠੇ, ਤੇ ਉਹ ਮਤਲਬ ਕਿੱਥੇ ਉੱਥੇ ਤੁਸੀਂ ਚਾਰ ਚਾਰ ਪੰਜ ਪੰਜ ਦਸ ਦਸ ਵੀਹ ਵੀਹ ਤੀਹ ਤੀਹ ਹਜ਼ਾਰ ਗੱਜ ਦਾ ਜਿੱਥੇ ਰੇਟ ਆ, ਉੱਥੇ ਤੁਸੀਂ ਵੀ 2-4 ਕਿੱਲੇ ਦੱਬੀ ਬੈਠੇ ਹੋ, ਤੇ ਉੱਥੇ ਬਸ ਪੁਰਾਣਿਆਂ ਨੂੰ ਵੀ ਨੀ ਛੇੜਦੇ ਕੋਈ। ਜੇ ਤੁਸੀਂ ਕਹੋ ਨਾ ਵੀ ਪੁਰਾਣਿਆਂ ਨੂੰ ਵੀ ਛੇੜ, ਉਹਨਾਂ ਨੇ ਉਹ ਕਹੇ ਨਾ ਕਾਹਨੂੰ, ਕਿਉਂਕਿ ਅੰਗਲੀਆਂ ਸੰਗਲੀਆਂ ਨੇ। ਤੇ ਹੋਰ ਹੈ, ਪਿੰਡਾਂ ਦੇ ਨੌਂ ਨੌਵਾਂ ਦੇ ਨਾਲ ਲਾ ਕੇ ਵਿਆਹ ਵੀ ਆਪਣੇ ਗੋਤਾਂ ਚ ਕਰਾ ਲੈਂਦੇ, ਚੈਰੋਂ ਵੀ ਢਿੱਲੋਂ ਹੈ ਤੇ ਇੱਧਰ ਬਾਦਲੋਂ ਨੇ ਵੀ ਢਿੱਲੋਂ ਨੇ, ਢਿੱਲੋਂ ਨੇ ਢਿੱਲੋਂ ਦੇ ਹੀ ਕਰਤੇ ਰਿਸ਼ਤੇ। ਰਾਜੇ ਨੇ ਜਿਹੜੇ ਜਿਹੜੇ ਸੋ ਕਾਲਡ ਨੇ, ਉਹ ਤਾਂ ਕਹਿਣਾ ਨੀ ਚਾਹੀਦਾ, ਕੈਪਟਨ ਦੀ ਤਾਂ ਰਾਜਾ ਰਾਜਾ ਰਾਜ ਤਿਲਕ ਹੋਇਆ ਨੀ, ਉਹਦੇ ਪਿਤਾ ਦਾ ਸੀ, ਉਹਦੇ ਬਾਅਦ ਤਾਂ ਖਤਮ ਖੁਤਮ ਹੋ ਗਈ ਕਹਾਣੀ, ਉਹਨੂੰ ਵੀ ਰਾਜਾ ਕਹਿ, ਰਾਜਾ ਸਾਹਿਬ ਵੀ ਕਹਿੰਦੇ ਆ ਕਈ, ਰਾਜਾ ਸਾਹਿਬ। ਅਸੀਂ ਗਏ ਫਿਰ ਉੱਥੇ ਮਿਲਣ ਗਏ ਤਾਂ ਰਾਜਾ ਸਾਹਿਬ ਨੂੰ ਮਿਲ ਜਾਂਦੇ, ਬਹੁਤ ਦੂਰੇ ਹੁੰਦੇ ਆ, ਕਈਆਂ ਨੂੰ ਬੜੀ ਖੁਸ਼ੀ ਹੁੰਦੀ ਹੈ ਗੁਲਾਮੀ ਗਲ ਦੇ ਵਿੱਚ ਪਵਾ ਕੇ ਸੰਗਲ ਰਾਜਾ ਸਾਹਿਬ, ਉਹ ਮਹਿਸੂਸ ਕਰਦੇ ਨੇ ਵੀ ਜੇ ਐ ਕਹੂੰਗਾ ਨਾ ਮੈਂ, ਫਿਰ ਮੂਹਰਲਾ ਬੰਦਾ ਐ ਸੋਚੂ ਵੀ ਇਹ ਨੇੜੇ ਆ ਉਹਦੇ ਰਾਜਾ ਸਾਹਿਬ। ਉਹਨਾਂ ਦਾ ਤੁਸੀਂ ਦੇਖ ਲਿਓ ਆਲੇ ਦੁਆਲੇ, ਜਿੱਥੇ ਨਟਵਰ ਸਿੰਘ ਜੀ, ਕਨਵਰ ਸਿੰਘ ਜੀ ਤੇ ਇੱਧਰ ਉੱਧਰ, ਤੇ ਉਹ ਕਰ ਦਿੰਦੇ ਆ ਇਸ ਤਰ੍ਹਾਂ ਹੀ। ਜਿਹੜੀ ਇਹ ਵੱਡੇ ਜਿਹੜੇ ਬੰਦੇ ਹੋ ਜਾਂਦੇ ਆ ਗੋਤ ਦੇ ਨਾਲ ਪਿੰਡ ਲਾ ਲੈਂਦੇ ਆ, ਪਿੰਡ ਲਾ ਕੇ ਫਿਰ ਚਲੋ ਉਹਨਾਂ ਦਾ ਪਤਾ ਨੀ ਲੱਗਦਾ ਵੀ ਕੌਣ ਕਿਹਨਾਂ ਦੇ ਵਿਆਹੀ ਗਈ ਕੁੜੀ ਜਾਂ ਮੁੰਡਾ। ਇੱਥੇ ਦੀ ਰਾਜਨੀਤੀ ਅਲੱਗ ਹੈ, ਪਰ ਇੱਥੇ ਜਦ ਨਾ
ਤਪਤੀ ਕੰਮ ਇੱਥੇ ਸ਼ੁਰੂ ਹੁੰਦਾ ਉਹਦੇ ਤੇ ਫਿਰ ਲੋਕ ਵੀ ਤੰਗ ਹੁੰਦੇ ਲੋਕ ਭਵਕਦੇ ਵੀ ਆ ਕੋਈ ਦਿਨੇ ਭਵਕਦਾ ਕੋਈ ਅੱਖ ਨੇ ਫਿਰ ਮਾੜਾ ਜਿਹਾ ਕਸਾਲਾ ਹੋ ਕੇ ਭਵਕਦਾ ਵੀ ਇਹ ਕੀ ਕਰਨ ਲੱਗੇ ਹੋਏ ਨੇ ਹੁਣ ਇਹ ਕੀ ਕਰਨਾ ਚਾਹੁੰਦੇ ਨੇ ਤੇ ਕਿਉਂ ਕਰਨਾ ਚਾਹੁੰਦੇ ਨੇ ਕਰਦੇ ਸਾਰੇ ਨੇ ਰਾਜਨੀਤੀ ਤਾਂ ਸਾਰੇ ਹੀ ਕਰਦੇ ਨੇ ਸਾਡੇ ਵਾਲੇ ਫਿਰ ਬਾਹਲੀ ਸੌੜੀ ਕਰਨ ਲੱਗ ਜਾਂਦੇ ਫਿਰ ਉਹ ਟਿੱਬਿਆਂ ਨੂੰ ਉੱਥੇ ਪਾਣੀ ਚਾੜਦੇ ਨੇ ਜਿੱਥੇ ਥੋੜਾ ਨੇ ਜਿਹੜੇ ਸੁੱਕੇ ਹੋਏ ਨੇ ਜਿਹੜੇ ਦਰਖਤ ਉਹਨਾਂ ਨੂੰ ਅੰਬ ਲਾਉਣ ਨੂੰ ਫਿਰਦੇ ਆ ਫਿਰ ਉੱਥੇ ਤੁਸੀਂ ਮਹਿਸੂਸ ਕਰ ਲੈਂਦੇ ਹੁੰਦੇ ਤੁਸੀਂ ਆਪੇ ਤੁਹਾਨੂੰ ਪਤਾ ਲੱਗਦਾ ਵੀ ਆਹ ਕੀ ਹੋ ਰਿਹਾ ਹੁਣ ਇਹ ਨਵਾਂ ਹੋ ਰਿਹਾ ਉਹਦੇ ਵਿੱਚ ਕੱਢਣ ਪਾਉਣ ਨੂੰ ਕੁਛ ਨਹੀਂ ਹੁੰਦਾ ਨੇਤਾ ਨੂਤਾ ਦੇ ਵੀ ਤੇ ਗਾਂਹ ਜਿੱਥੇ ਜਾ ਕੇ ਤਾਰਾਂ ਵੱਜਦੀਆਂ ਉਹਦੇ ਵੀ ਪੱਲੇ ਕੱਖ ਨਹੀਂ ਹੁੰਦਾ ਕੁਛ ਨਹੀਂ ਹੁੰਦਾ ਨਾ ਹੀ ਹੁੰਦਾ ਉਜੜੇ ਆਬਾਦਾਂ ਦੇ ਗਾਲੜ ਪਟਵਾਰੀ ਜੇ ਪਿੰਡ ਸਾਰਾ ਮਰਜ਼ੇ ਲੰਬੜ ਨਹੀਂ ਬਣਨਾ ਜਿਹਨੇ ਨਹੀਂ ਬਣਨਾ ਤੇ ਕਿਤੇ ਅੱਜ ਦੀ ਗੱਲ ਥੋੜਾ ਚੱਲਦੀ ਆ ਬਹੁਤ ਚਿਰਾਂ ਚ ਚੱਲਦੀ ਆ ਮੈਨੂੰ ਆਹ ਬਣਾ ਦੋ ਮੈਨੂੰ ਆਹ ਬਣਾ ਦੋ ਗੁਜ਼ਰਾ ਮੈਨੂੰ ਆਹ ਬਣਾ ਦੋ ਐਂ ਥੋੜਾ ਬਣ ਹੁੰਦਾ ਇਸ ਤਰ੍ਹਾਂ ਨਹੀਂ ਬਣ ਹੁੰਦਾ ਹੁੰਦਾ ਕੁਆਲਿਟੀ ਤੇ ਗੁਣ ਜੇ ਸਾਡੀ ਉਹਦਾ ਕੀਮਤ ਇੰਨੀ ਕੀ ਆ ਬਸ ਬਸ ਅਗਲਾ ਕਿਸੇ ਦਾ ਹਾਂ ਕਹਿੰਦਾ ਇੰਨੀ ਕੀ ਆ ਫਿਰ ਉਹਦੇ ਬਾਅਦ ਤੁਸੀਂ ਭਾਲਦੇ ਕੀ ਹੈ ਜਦ ਵੀ ਕਿਤੇ ਰਿਸ਼ਵਤ ਜਾਂ ਕਰਪਸ਼ਨ ਇਨਵੋਲਵ ਹੋਣੀ ਹੈ ਇੱਥੇ ਕੋਈ ਸਤਿਯੁਗੀ ਨਹੀਂ ਹੈ ਜਿਹਨੇ ਕਰਪਸ਼ਨ ਕਰਨੀ ਹੈ ਤੇ ਜਿਹਨੇ ਕਰਾਉਣੀ ਹੈ ਤੇ ਜਿਹਨੇ ਕਰਪਸ਼ਨ ਵੱਡੀ ਦੇਣੀ ਉਹਨੇ ਦੱਸ ਦੇਣਾ ਲੋਕਾਂ ਨੂੰ ਵਿਆਹ ਕਰਕੇ ਆਇਆ ਮੈਂ ਕਦੇ ਵੀ ਨਹੀਂ ਕਦੇ ਤੁਸੀਂ ਇਹ ਨਾ ਕਦੇ ਜ਼ਿੰਦਗੀ ਦੇ ਵਿੱਚ ਖਾਸ ਤੌਰ ਤੇ ਸਾਡੇ ਕੰਮ ਦੇ ਵਿੱਚ ਜਦ ਕੋਈ ਐਡਵਰਟਾਈਜਮੈਂਟ ਵਾਲਾ ਜਾਂ ਕੋਈ ਕਹਿ ਦੇ ਸਾਨੂੰ ਵੀ ਆ ਜਾ ਮਾੜੀ ਜੀ ਬਾਈ ਜੀ ਐਡਵਰਟਾਈਜਮੈਂਟ ਕਰਦੇ ਹੋ ਉਹ ਜੇ ਅਸੀਂ ਦਫ਼ਤਰ ਨੂੰ ਦੱਸਦੇ ਹਾਂ ਉਹੀ ਠੀਕ ਹੈ ਵਿਆਹ ਕੀਤੀ ਐਡਵਰਟਾਈਜਮੈਂਟ ਹੈ ਤੂੰ ਪੈਸੇ ਲੈ ਲਏ ਜੇ ਉਹ ਕਹੇ ਵੀ ਨਹੀਂ ਨਹੀਂ ਅਸੀਂ ਥੋਤੋਂ ਹੀ ਤੁਸੀਂ ਉਹ ਕਰਦੇ ਹੋ ਤੁਸੀਂ ਦਿਓ ਨਾ ਦਿਓ ਜਦ ਇਹ ਗੱਲ ਕਹਿ ਦੇਵੇ ਉਹਨੇ ਸਭ ਤੋਂ ਪਹਿਲਾਂ ਦਫ਼ਤਰ ਨੂੰ ਦੱਸਣਾ ਵੀ ਮੈਂ ਭਾਈ ਇੰਨੇ ਪੈਸੇ ਫੜਾਇਆ ਔਰ ਏਦਾਂ ਦਾਗ ਆ ਬੰਦੇ ਤੇ ਕਾਹਦੀ ਕਹਾਣੀ ਆ ਉਹ ਚ ਜੇ ਸਾਡੇ ਤੇ ਇਹ ਗੱਲਾਂ ਸਹੀ ਹੋ ਜਾਣ ਵੀ ਸਾਡੇ ਤੋਂ ਪੈਸਿਆਂ ਨਾਲ ਜਿਹੜਾ ਮਰਜ਼ੀ ਕੁਛ ਕਰਾ ਲਓ ਰਹਿ ਕੀ ਜਾਂਦਾ ਜ਼ਿੰਦਗੀ ਕਾਹਦੇ ਲੱਤਾਂ ਘੜੀਸ ਕੇ ਜਿਉਂਦਿਆਂ ਕੀ ਕੱਢਣਾ ਇਹ ਚ ਪਾਉਣਾ ਕੀ ਆ ਇਹ ਗੱਲ ਚੱਲ ਪਈ ਵੀ ਆਹ ਦੇ ਦਿਓ ਲਿਫਾਫਾ ਤੇ ਟਾਕ ਸ਼ੋ ਕਰਾ ਲਿਓ ਇਹ ਕੀ ਕਹਾਣੀ ਹੈ ਕੀ ਇਹ ਆਪਣੇ ਆਪ ਨੂੰ ਕੁਛ ਕਹੀ ਚੱਲੋ ਕਲਾਇੰਟ ਈਸਟਵੁੱਡ ਦੀ ਇੱਕ ਫਿਲਮ ਸੀ ਨਾ ਗੁੱਡ ਬੈਡ ਐਂਡ ਅਗਲੀ ਇਹ ਅਗਲੀ ਤੋਂ ਵੀ ਅੱਗੇ ਹੋ ਜਾਂਦੀ ਕਹਾਣੀ ਆਪਾਂ ਨੂੰ ਜਿਹੜਾ ਇਹ ਜਿਹੜਾ ਆਹ ਜਿਹੜੀ ਮੈਂ ਤੁਹਾਨੂੰ ਗੱਲ ਜਿੱਥੇ ਸ਼ੁਰੂ ਹੋਈ ਸੀ ਟ੍ਰੈਡੀਸ਼ਨ ਵਾਲੀ ਇਹ ਤਾਂ ਹੀ ਹੋਇਆ ਕਿ ਲੋਕ ਜਿਉਂਦੇ ਨੇ ਇਸ ਦੁਨੀਆ ਇਸ ਦੇਸ਼ ਚ ਇੱਥੇ ਅਕਾਊਂਟੇਬਿਲਟੀ ਆ ਇੱਥੇ ਜੇ ਸੀਬੀਸੀ ਨੇ ਨਿਊਜ਼ ਬ੍ਰੇਕ ਕੀਤੀ ਆ ਟ੍ਰੈਡੀਸ਼ਨ ਇੱਧਰ ਉੱਧਰ ਨਹੀਂ ਹੋ ਸਕਦਾ ਉਹਦੇ ਸਾਡੇ ਤਾਂ ਇੱਥੇ ਗੱਲਾਂ ਬਹੁਤ ਚੱਲਦੀਆਂ ਨੇ ਵੀ ਲੈਟਰ ਪਵਾ ਦਾਂਗੇ ਆਹ ਕਰਾ ਦਾਂਗੇ ਉਹ ਕਰਾ ਦਾਂਗੇ ਉਹ ਹੁਣ ਵੱਡੀਆਂ ਕਾਰਪੋਰੇਸ਼ਨ ਨੇ ਤੇ ਵੱਡੇ ਉਹਨਾਂ ਦੇ ਬਜਟ ਨੇ ਉਹ ਕਹਿੰਦੇ ਕਰਤਾ ਮੇਰੇ ਕੋਲ ਇਹਦਾ ਸਬੂਤ ਅਤੇ ਆ ਜਾ ਆ ਕੋਰਟ ਦੇ ਪੇਪਰ ਨੇ ਮੇਰੇ ਕੋਲ ਕਹਿਤੀ ਗੱਲ ਇਹ ਉਸਨੂੰ ਛੱਡਣੀ ਪਈ ਪਹਿਲਾਂ ਹੀ ਕਹਿੰਦੀ ਦੀ ਗਵਰਨਮੈਂਟ ਦਾ ਉੱਥੇ ਮੰਦਾ ਹਾਲ ਹੈ ਮਾੜਾ ਹਾਲ ਹੈ ਤੇ ਹੁਣ ਇਹ ਮਿਨਿਸਟਰ ਨੂੰ ਤੁਸੀਂ ਉਹ ਇਨਸਾਫ ਦਾ ਇੱਕ ਮੰਦਿਰ ਹੈ ਉੱਥੇ ਲੋਕਾਂ ਦੀ ਜ਼ਿੰਦਗੀ ਦੇ ਲਈ ਉੱਥੇ ਕਾਨੂੰਨ ਬਣਨੇ ਨੇ ਉੱਥੇ ਲਾਅ ਆਉਣੇ ਨੇ ਉੱਥੇ ਬਿੱਲ ਪਾਸ ਹੋਣੇ ਤੇ ਉੱਥੇ ਜੇ ਤੁਸੀਂ ਬੰਦ ਕਮਰਿਆਂ ਦੇ ਵਿੱਚ ਮੱਘੇ ਕੱਢਦੇ ਹੋ ਤੇ ਸਟਾਫਰ ਕੁੜੀਆਂ ਤੁਹਾਡੇ ਆਲੇ ਦੁਆਲੇ ਫਿਰਦੀਆਂ ਉਹਨਾਂ ਨੂੰ ਵੇਖ ਕੇ ਕਹਿੰਦੇ ਅੱਛਾ ਸਾਨੂੰ ਪਤਾ ਹੀ ਨਹੀਂ ਲੱਗਿਆ ਤੁਸੀਂ ਤੂੰ ਕਰ ਬਿਨਾ ਮੇਤੋਂ ਅਨਨੋਟਿਸ ਨਿਕਲ ਗਈ ਬਸ ਕਿਉਂਕਿ ਇੱਕ ਬੜਾ ਇਹ ਅਲੱਗ ਬੜੀ ਇੱਕ ਫਾਈਨ ਲਾਈਨ ਹੈ ਜਾਂ ਤੁਹਾਡੇ ਸਟਾਫਰ ਜਾਂ ਤੁਹਾਡੇ ਨਾਲ ਦੇ ਕੁਲੀਗ ਜਿਹੜੇ ਨੇ ਉਹ ਮੇਲ ਫੀਮੇਲ ਤੁਸੀਂ ਇਕੱਠੇ ਗਰੁੱਪ ਤੋਂ ਉੱਥੋਂ ਤੁਹਾਨੂੰ ਆਪਣਾ ਆਪ ਹੀ ਖਿਆਲ ਰੱਖਣ ਦੀ ਲੋੜ ਹੈ ਵੀ ਮੈਂ ਆਹ ਮੇਰੀ ਜਗ੍ਹਾ ਇੰਨੀ ਕੁ ਮੈਂ ਰੱਖਣੀ ਹੈ ਤੇ ਉਹਦੇ ਚ ਤੁਹਾਡਾ ਸਤਿਕਾਰ ਆ ਜਿੰਨਾ ਮਰਜ਼ੀ ਅੱਛਾ ਕਦੇ ਕਦੇ ਬੈਨੀਫਿਟ ਵੀ ਦੇ ਦਿੰਦਾ ਕਈ ਵਾਰ ਜਿਹੜੀ ਗੰਢ ਪਈ ਹੋਵੇ ਬੰਦਾ ਸਰਕਾਰੀ ਦਰਬਾਰੇ ਕੋਲ ਵੱਡੇ ਨੌਕਰੀ ਤੇ ਜਾ ਲੱਗੇ ਫਿਰ ਉਹ ਆਪਣੇ ਬੰਦਿਆਂ ਦਾ ਫਾਇਦਾ ਵੀ ਕਰ ਦਿੰਦਾ ਇਹ ਵੀ ਗੱਲ ਆ ਨਾਲ ਨਾ ਜੇ ਵਰਮਾ ਨੂੰ ਲੇਖ ਜਾਣਗੇ ਨਾਲੇ ਜੇ ਕਈ ਵਾਰ ਕੀੜੀਆਂ ਜਿਹੜੀਆਂ ਪੀਂਦੀਆਂ ਜਿਹੜੀਆਂ ਗੰਢਾਂ ਨੇ ਉਹ ਫਾਇਦਾ ਵੀ ਦੇ ਦਿੰਦੀਆਂ ਵਪਾਰਕ ਸੰਦੇਸ਼ ਵਾਪਸ ਆਉਣਾ ਆਪਾਂ ਪੜ੍ਹਦੇ ਹੁੰਦੇ ਦੋ ਚੀਜ਼ਾਂ ਤੋਂ ਬਹੁਤ ਭੱਜਦੇ ਸੀ ਇੱਕ ਜੇ ਸੇਮੀਆਂ ਬਟਣ ਵਾਲੀ ਮਸ਼ੀਨ ਤੇ ਬਿਠਾਉਣਾ ਬੰਦਾ ਢਿੱਡ ਜਿਹਾ ਪਿੱਛੇ ਨੂੰ ਕਰਕੇ ਜਾ ਉਹਨੂੰ ਘੁਮਾਉਂਦਾ ਹੈ ਉਹ ਕੰਮ ਔਖਾ ਸੀ ਜਦ ਮਾਮਾ ਤੌੜਿਆਂ ਦੇ ਉੱਪਰ ਹੱਥਾਂ ਨਾਲ ਵੱਟਦੀਆਂ ਅਸਲ ਤਾਂ ਉਹੀ ਸੀ ਜਦ ਮਸ਼ੀਨੀ ਗੱਲ ਸ਼ੁਰੂ ਹੋ ਗਈ ਅਸਲ ਕਹਾਣੀ ਉਹ ਸੀ ਜਿਹੜੀਆਂ ਪੁੱਠੀਆਂ ਚਾਟੀਆਂ ਕਰਕੇ
ਜਿਵੇਂ ਵਜਾਉਂਦੇ ਹੁੰਦੇ ਨੇ ਗਾਉਣ ਵਾਲੇ, ਉਹਦੇ ਉੱਪਰੋਂ ਫਿਰ ਵੱਟਦੀਆਂ ਸੀ ਉਹ ਕਹਿਰ ਤੇ ਆ ਘੋੜੀ ਤੇ ਕਹਿੰਦੇ ਘੋੜੀ ਤੇ ਚੜੀਏ, ਉਹ ਘੋੜੀ ਵਾਲਾ ਕੰਮ ਇੱਕ ਮੰਜਾ ਬੁਣ ਜਦ ਲਾਉਂਦੀਆਂ, ਇੱਧਰੋਂ ਚੱਕ ਲਾ ਮੰਜਾ, ਇੱਧਰੋਂ ਕੱਢ ਲਾ ਮੰਜਾ ਤੇ ਬੜਾ, ਉੱਧਰੋਂ ਜਵਾਕ ਨਾਲ ਦੇ ਹਾਕਾਂ ਮੰਗੋ ਆ ਜਾ ਯਾਰ ਘੋੜਾ ਕਬੱਡੀ ਖੇਲਣੀ ਹੈ, ਉੱਧਰੋਂ ਉਹ ਕਹੇ ਜੇ ਗਿਆ ਤਾਂ ਤੇਰੇ ਬਾਪੂ ਨੂੰ ਦੱਸੂ। ਬਹੁਤ ਬੰਦਾ ਸ਼ਿਕੰਜੇ ਦੇ ਫਸਦਾ ਸੀ, ਕਈਆਂ ਦੇ ਦੂਰੀ ਮਾਰ ਪਈ, ਜਿਨ੍ਹਾਂ ਦੇ ਬਾਪੂ ਮਾਸਟਰ ਸੀ ਉਹਨਾਂ ਦੇ ਦਵਿੱਡਾ ਲੱਗਿਆ ਸਕੂਲ ਚ ਤੇ ਘਰੇ। ਇਹ ਸੋ ਫਰਨੀਚਰ ਖਾਸ ਤੌਰ ਤੇ ਜਿਹੜਾ ਮੈਟਰਸ ਲੈਣਾ ਉਹ ਉੱਥੋਂ ਹੀ ਲਿਓ, ਜਿਹੜਾ ਕੁਛ ਬੰਦਾ ਕਹਿ ਕੇ ਤੇ ਗੱਲ ਕਰ ਦੇ ਤੇ ਮੈਟਰਸ ਭੇਜ ਦੇਵੇ ਘਰੇ, ਜਿਹਦੇ ਸੌਵੋ, ਨਹੀਂ ਤਾਂ ਪਤਾ ਹੀ ਨੀ ਕਰ ਡਿਲੀਵਰੀ ਡਿਲੀਵਰੀ ਵਾਲੇ ਦੱਸਦੇ ਆ ਵੀ ਹਰ ਜਗ੍ਹਾ ਹਰ ਰੋਜ਼ ਰੌਲਾ ਪੈਂਦਾ। ਤੇ ਇਹ ਕਹਾਣੀ ਮਾੜੀ ਹੈ, ਪਰ ਕਮਿਊਨਿਟੀ ਦੀ ਸਪੋਰਟ ਦਾ ਧੰਨਵਾਦ ਭਾਈਚਾਰੇ ਦਾ, ਪਹਿਲੇ ਬਾਈ ਜੀ ਗਰੇਵਾਲ ਵੀ ਕਰਦੇ ਆ, ਬ੍ਰਾਂਡ ਦੋ ਹੋਰ ਐਡ ਹੋ ਗਏ ਨਾਲ, ਵਧੀਆ ਜਿਹੜਾ ਤੁਸੀਂ ਫਰਨੀਚਰ ਇੱਥੋਂ ਲੈਣਾ, ਫਾਈਨੈਂਸ ਵੀ ਕਰ ਦਿੰਦੇ ਆ, ਕੋਈ ਕਹਾਣੀ ਨੀ। ਕਸਟਮ ਆਰਡਰ ਵੀ ਜੇ ਆਪ ਬਣਵਾਉਣਾ ਬੈਡ ਆਪਣਾ ਤੇ ਨਾਲ ਹੀ ਮੈਟਰਸ ਵਗੈਰਾ, 128-78-604-781-8384 ਦਾ ਗਰੇਵਾਲ ਦਾ ਸਟੋਰ ਹੈ, ਹੈਰੀਜ਼ ਫਰਨੀਚਰ। ਜੇ ਮਾੜੀ ਜਿਹੀ ਵੀ ਲੜਖਿਸ ਹੋਵੇ ਕਿਤੇ ਫਰਨੀਚਰ ਲਿਆ ਗੱਲ ਨਾ ਪੂਰੀ ਹੋਈ, ਫੋਨ ਕਰਕੇ ਦੱਸੋ, ਜਿਵੇਂ ਆਹ ਗੁਣਜੇ ਗਾਉਣਾ ਨਾ ਇਉਂ ਹੀ ਦੱਸੂ ਫਿਰ ਵੀ ਆਹ ਕਮੀ ਹੋ ਗਈ। ਆ ਦੂਜਿਆਂ ਦਾ ਤਾਂ ਬਹੁਤ ਪੰਗਾ, ਕੋਈ ਡੇਢ ਸਾਲ ਕਹਿੰਦਾ ਹਲੇ ਡਿਲੀਵਰੀ ਨਹੀਂ ਆਈ, ਕੋਈ ਕਹਿੰਦਾ 2 ਸਾਲ ਆ ਗਏ, ਰੌਲਾ ਪੈ ਜਾਂਦਾ ਫਿਰ, ਤੁਸੀਂ ਆਹ ਕਿਹਾ ਸੀ ਅਸੀਂ ਆਹ ਕਿਹਾ ਸੀ, ਉੱਥੇ ਬੰਦੇ ਨੂੰ ਕੀ ਪਤਾ ਲੱਗਦਾ, 100 ਸੋਫਿਆਂ ਦੇ ਵਿੱਚ ਉਹਨੂੰ ਕੀ ਪਤਾ ਲੱਗਦਾ ਕਿਹੜਾ ਸੀ ਮੇਰੇ ਵਾਲਾ। ਮਾੜੇ ਨੂੰ ਤਾਂ ਉਈਓ ਬੰਦਾ ਬਣਾ ਲਾ ਲੈਂਦੇ ਨਾ, ਉਹਦਾ ਆਹੀ ਕਿਹਾ ਸੀ, ਨਾਲ ਦੋ ਚੇਲੇ ਚਾਚੜੇ ਜਿਹੜੇ ਅੰਦਰ ਫਿਰਦੇ ਵਿੱਚ ਨਾਲ, ਉਹਨੂੰ ਸਾਡੇ ਜਾਣਾ ਦੱਸੀਓ ਉਹਦੇ ਆਹ ਕੀ ਕਿਹਾ ਸੀਗਾ, ਆਹੀ ਕਿਹਾ ਸੀ, ਵੈ ਚੱਲ ਆਹੀ ਕਿਹਾ। ਉਹ ਮੀਆਂ ਬੀਬੀ ਦੋਨੇ ਘਰ ਨੂੰ ਲੜਦੇ ਆਉਂਦੇ। ਸੋ 604-781-8384 ਨੰਬਰ ਆ। ਠਾਕਰ ਸਿੰਘ ਜੀ, ਤਾਜਵਾਲ ਸਾਹਿਬ ਜੀ, ਜੀ ਪਹਿਲਾਂ ਤਾਂ ਜੀ ਫੋਨ ਨੀ ਮਿਲਿਆ, ਬੰਦੀ ਛੋੜ ਦਰਸਨੀਆਂ ਤੇ ਦੀਵਾਲੀ ਦੀਆਂ ਵਧਾਈਆਂ ਦਿੰਦੀਆਂ ਤੁਹਾਨੂੰ, ਵਿਚਾਰਾ ਹੁਣ ਮਿਲ ਗਿਆ। ਹਾਂ ਤੇ ਬਾਕੀ ਜੀ ਹੁਣ ਆਪਾਂ ਗੱਲ ਸ਼ੁਰੂ ਕਰਦੇ ਆ ਥੋੜੀ ਜੀ, ਇਹਨਾਂ ਤੇ ਵੀ ਕਰਨ ਲੱਗੇ ਆ, ਜਿਹੜਾ ਡਾਕੂ ਬੈਠੇ ਹੈਗਾ ਨਾ, ਡਾਕੂ ਹੀ ਕਹਿੰਦੇ ਆ ਆਪਾਂ ਪੰਜਾਬ ਚ, ਜਦੋਂ ਹੁਣ ਆਪੋ ਵਿੱਚ ਹੀ ਲੜ ਪਏ। ਹੁਣ ਦੇਖ ਲੋ ਕਹਿੰਦਾ 40 ਲੱਖ ਰੁਪਇਆ ਦਿੱਤਾ ਇਹਨੂੰ ਐਸ ਐਸ ਪੀ ਨੌਕਰੀ ਲੈਣ ਨੂੰ, ਕੈਪਟਨ ਨੂੰ। ਤੇ ਉਹਨੇ ਅੱਜ ਉਹਨੇ ਕਿਹਾ ਮੁਸਤਫਾ ਨੇ ਕਹਿੰਦਾ 40 ਲੱਖ ਰੁਪਇਆ ਦਿੱਤਾ, ਅਸੀਂ ਉਹ ਮਡਵਾਉਣਾ ਹੁਣ ਅਸੀਂ। ਤੇ ਗਿੱਲ ਸਾਹਿਬ ਬਹੁਤ ਵੱਡੇ ਵੱਡੇ ਘਾਏ ਮਾਲੇ ਆ, ਹੁਣ ਤੁਸੀਂ ਦੇਖ ਲੋ ਬੱਸਾਂ ਕਿੰਨੀਆਂ ਫੜੀਆਂ ਗਈਆਂ, 14 ਸਾਲ ਦੀਆਂ ਬੱਸਾਂ ਚੱਲਦੀਆਂ। ਫੇਰ ਉਹ ਜਿਹੜਾ ਸੀਗਾ ਨਾਂ ਤਾਂ ਹੈਗਾ ਸਾਧੂ ਸਿੰਘ ਧਰਮ ਸੋਤ, ਤੇ ਕੰਮ ਕੋਈ ਵੀ ਨੀ ਚੰਗਾ ਕੀਤਾ ਉਹਨੇ, ਫਿਰ ਇੱਥੇ ਵਜਰੀ ਵਾਲੇ ਨੇ ਇਹਦਾ ਜੀ। ਐ ਮੈਨੂੰ ਤਾਂ ਲੱਗਦਾ ਜਿਹੜੇ ਆਪਣੇ ਲੀਡਰ ਆ ਨਾ ਦੋਹਾਂ ਪਾਰਟੀਆਂ ਦੇ, ਜਿਵੇਂ ਕਿਸੇ ਦੁਸ਼ਮਣ ਮੁਲਕ ਚ ਬੈਠੇ ਹੁੰਦੇ ਆ ਬਈ, ਜਿੰਨਾ ਇਹਨਾਂ ਨੂੰ ਲੁੱਟ ਲੋ ਚੰਗਾ ਹੀ ਆ, ਬਈ ਫੇਰ ਪਤਾ ਨੀ ਟਾਈਮ ਆਉਣਾ ਕਿ ਨਹੀਂ ਆਉਣਾ। ਹੁਣ ਦੂਜੇ ਘਰੇ ਜਾਂਦੇ ਆ ਜੀ, ਆਨੰਦਪੁਰ ਦਾ ਮਤਾ ਜਥੇਦਾਰ ਕਹਿੰਦਾ ਜੀ ਬੰਦੀ ਛੋੜ, ਜਿਨ੍ਹਾਂ ਦਾ ਜੇਲ ਸਜ਼ਾ ਪੂਰੀ ਵੱਧ ਹੋ ਗਈ ਉਹਨਾਂ ਨੂੰ ਛਡਾਉਣਾ, ਅਗਲੇ ਜਥੇਦਾਰ ਜੂਸ ਕੇ ਆ ਕੇ ਭੱਜਿਆ ਆ। ਤੇ ਹੁਣ ਜੀ ਆਪਾਂ ਕਰਦੇ ਹਾਂ ਦੀਵਾਲੀ ਦੀ ਗੱਲ, ਆਉਂਦੀ ਆ ਜੀ ਆਵਾਜ਼? ਹਾਂਜੀ, ਦੀਵਾਲੀ ਤੇ ਨਾ ਪਹਿਲਾਂ ਦੀ ਤੁਹਾਨੂੰ ਗੱਲ ਦੱਸਦੇ ਆ, ਕਹਿਣਾ ਬਈ ਸਾਂਝੇ ਲੱਡੂ ਪਕਾ ਲਓ, 5-5 ਕਿਲੋ ਖੰਡ ਤੋਲ ਕੇ ਲੈ ਜਾਣੀ ਮਾਈਆਂ ਨੇ, ਇੱਕ ਕੜਾਹੇ ਚ ਚਾਹਣੀ ਕਰਕੇ ਤੇ ਲੱਡੂ ਬਟਣੇ, ਫਿਰ ਉਹ ਤੋਲ ਕੇ ਵੰਡ ਲੈਣੇ ਪੰਜਾਂ ਚੋਂ ਘਰਾਂ ਨੇ। ਤੇ ਪਟਾਕੇ ਲਿਆ ਕੇ ਵੇਲੇ ਸਾਨੂੰ ਖਾਖੀ ਜੇ ਲਿਫਾਫੇ ਚ ਜਿਹੜਾ ਅੱਗੇ ਕਾਗਜ਼ ਦਾ ਹੁੰਦਾ ਸੀਗਾ, ਪਹਿਲਾਂ ਦੇਖ ਲਓ ਕਿੰਨਾ ਮਹਿੰਗਾਈ ਦਾ ਫਰਕ ਪੈ ਗਿਆ, 2 ਰੁਪਈਆਂ ਦੇ ਪਟਾਕੇ ਲਿਆ ਕੇ ਦਿੱਤੇ ਸਾਡੇ ਬਾਪੂ ਨੇ ਸੰਦੂਕ ਤੇ ਰੱਖ ਕੇ ਲੁਕੋ ਕੇ, ਬਈ ਦੱਸਣਾ ਨੀ ਇਹਨਾਂ ਨੂੰ। ਉਹਦੇ ਚ ਜੌਂ ਬੰਬ, ਚੱਕੀਆਂ, ਗੱਠਾ ਪਟਾਕਾ ਤੇ ਫੁੱਲ ਚੜੀਆਂ, ਬਸ ਇਹੀ ਹੁੰਦੇ ਸੀ, ਵੱਡੇ ਬੰਬ ਤਾਂ ਉਦੋਂ ਆਏ ਨੀ ਸੀਗੇ। ਫਿਰ ਉਹ ਪੰਜਾਂ ਦੇ ਹੋ ਗਏ, ਫਿਰ ਹੁਣ ਦੇਖ ਲਓ ਕਈਆਂ ਹਜ਼ਾਰਾਂ ਦੇ ਉਹ ਬੰਬ ਹੋ ਗਏ। ਤੇ ਕਈ ਵਾਰੀ ਜੀ ਗੱਲ ਜੀ ਹੋਣਾ ਬਈ ਫੁੱਲ ਉਹ ਕਹਿੰਦਾ ਅਸਤਬਾਜੀ ਆ ਕੇ ਕਿਸੇ ਦੇ ਟਾਂਡਿਆਂ ਦੇ ਡਿੱਗ ਪੈਣੀ, ਉੱਧਰ ਨਾਲਾ ਹੋ ਜਾਣੀ ਵੀ ਅੱਗ ਲੱਗ ਗਈ, ਵੀ ਅੱਗ ਲੱਗ ਗਈ। ਉਦੋਂ ਆਹ ਸਪੀਕਰ ਵੀ ਨੀ ਸੀ ਹੁੰਦੇ, ਦੱਸ ਪਤਾ ਲੱਗ ਰਹਿਣਾ ਵੀ ਉੱਧਰ ਰੌਲਾ ਜਿਹਾ ਪੈ ਗਿਆ, ਕੀ ਗੱਲ ਹੋ ਗਈ। ਤੇ ਵਧੀਆ ਸੀਗਾ ਜੀ ਟਾਈਮ, ਉਹ ਚੰਗਾ ਲੰਘ ਗਿਆ। ਤੇ ਬਾਕੀ ਜਿਹੜਾ ਤੁਸੀਂ ਆਹ ਗੱਲ ਕੀਤੀ ਆ ਵੀ ਜਿਹੜਾ ਟੀਚਰ ਦੇ ਜਵਾਕ ਨੂੰ ਦੂਰੀ ਮਾਰ ਪੈਂਦੀ, ਤੇ ਮੈਂ ਇੱਕ ਹੋਰ ਜਜਮੈਂਟ ਕੀਤੀ ਆ, ਟੀਚਰ ਦੇ ਜਵਾਕ ਲਿੱਸੇ ਬਹੁਤ ਹੁੰਦੇ ਸੀ, ਗੱਲ ਸਾਹਿਬ ਉਹ ਲਿੱਸੇ ਬਹੁਤ ਹੁੰਦੇ ਸੀ। ਫੇਰ ਉਹ ਜਿਹੜਾ
ਜਿਹੜਾ ਘੋੜੀ ਗੇੜਨ ਵਾਲੇ ਨੇ ਖਿਸਕਣਾ ਕਿਵੇਂ ਨਾ ਕਿਵੇਂ, ਬੇਬੇ ਮੈਨੂੰ ਤਾਂ ਬਾਥਰੂਮ ਦਾ ਬਹੁਤ ਜ਼ੋਰ ਆ, ਮੈਂ ਹੁਣੇ ਹੀ ਆਜੂਗਾ, ਜੇ ਮੰਜਾ ਚੱਕਣ ਵਾਲੇ ਨੇ। ਬੇਬੇ ਨੇ ਕਹਿਣਾ ਕੋਈ ਇੱਥੇ ਹੀ ਕਰ ਲੈ, ਕੋਈ ਨੀ ਬਾਥਰੂਮ ਤੈਨੂੰ ਜਾਣ ਨੀ ਦੇਣਾ। ਉਹ ਬੇਬੇ ਨੂੰ ਵੀ ਪਤਾ ਹੁੰਦਾ ਸੀ ਬਈ ਜੇ ਕਿਹੜਾ ਖਿਸਕ ਗਿਆ ਮੁੜ ਕੇ ਨੀ ਇਹਨੇ ਆਉਣਾ ਆਥਣ ਤੱਕ ਰਾਤ ਨੂੰ ਆਉਣਾ ਲੁਕ ਲੱਗ ਕੇ। ਤੇ ਬਹੁਤ ਵਧੀਆ ਸੀਗੇ। ਇੱਕ ਜੀ ਮੈਂ ਤੁਹਾਨੂੰ ਹੋਰ ਥੋੜੀ ਜਿਹੀ ਗੱਲ ਪੁੱਛਣੀ ਆ, ਬਈ ਤੁਹਾਡੀ ਪੱਤੀ ਖੜੀ ਆ ਉੱਥੇ, ਮੈਨੂੰ ਇੱਕ ਬੰਦੇ ਨੇ ਪੁੱਛਿਆ ਆਪਣੇ ਪਿੰਡ ਕੀ ਨਾ ਆਪਣੀ ਪੱਤੀ ਦਾ ਅਖਬਾਰ ਦਾ? ਦੋ ਹੀ ਪੱਤੀਆਂ ਨੇ ਜੀ, ਇੱਕ ਗੁਰੀਆ ਇੱਕ ਚੰਨੋ, ਆਪਣੇ ਵਾਲੀ ਚੰਨੋ ਪੱਤੀ ਆ, ਚੰਨੋ ਪੱਤੀ ਆ ਛੋਟੇ ਵਾਲੀ। ਤੇ ਗਿੱਲ ਸਾਹਿਬ ਬਹੁਤ ਤੁਹਾਡਾ ਧੰਨਵਾਦ, ਤੇ ਬਸ ਆਪਾਂ ਜੰਗ ਜਾਰੀ ਰੱਖਣੀ ਆ, ਪ੍ਰਚਾਰ ਤੁਸੀਂ ਕਰੀ ਚੱਲੋ, ਅਸੀਂ ਜਿੰਨੀ ਯੋਗੇ ਹੈਗੇ ਹਿੱਸਾ ਪਾਉਂਦੇ ਰਹਾਂਗੇ। ਚੜ੍ਹਦੀ ਕਲਾ ਰੱਖੇ ਮਹਾਰਾਜ, ਸਤਿ ਸ੍ਰੀ ਅਕਾਲ। ਚੜ੍ਹਦੀ ਕਲਾ ਸਤਿ ਸ੍ਰੀ ਅਕਾਲ, ਕਾਇਮ ਆ ਪੂਰੇ ਆਪਾਂ ਕਾਇਮ ਭਰ ਗਿਆ, ਗੁਰੂ ਕਿਰਪਾ ਰੱਖੇ। ਅੱਛਾ, ਵਿਆਹ ਦੀ ਗੱਲ, ਸਹੁਰਿਆਂ ਦੀ ਗੱਲ ਜੀਜੇ ਦੀ ਚੱਲਦੀ ਹੈ, ਰਿਸ਼ਤੇਦਾਰੀ ਜਿਹੜੀ ਸਭ ਤੋਂ ਸਿਰੇ ਦੀ ਹੈ, ਉਹ ਰਿਸ਼ਤੇਦਾਰੀ ਵੀ ਇਹੀ ਹੈ, ਮੰਨ ਲਿਓ ਗੱਲ, ਜਿੱਥੇ ਜਾ ਕੇ ਜਿੰਨੀ ਮਰਜ਼ੀ ਉਮਰ ਹੋ ਜਾਵੇ ਪ੍ਰਾਹੁਣੇ ਦੀ, ਚਾਹੇ 60 ਦਾ ਹੋ ਜਾਵੇ, 65 ਦਾ ਹੋ ਜਾਵੇ, 70 ਦਾ ਹੋ ਜਾਵੇ, ਜਿਹੜਾ ਉਹਦਾ ਮਾਣ ਸਹੁਰੇ ਜਾ ਕੇ ਹੁੰਦਾ, ਚਾਹੇ ਕਿਸੇ ਦੇਸ਼ ਦਾ, ਕਿਸੇ ਸੂਬੇ ਦਾ ਸੀਐਮ ਪੀਐਮ ਬਣ ਜਾਵੇ, ਉਹਨਾਂ ਮਾਣ ਹੀ ਨਹੀਂ ਹੁੰਦਾ। ਇਹ ਗੱਲ ਪੂਰੀ ਹੈ, ਜਦ ਬੰਦਾ ਜਾਂਦਾ ਉੱਥੇ, ਜੇ ਰਿਸ਼ਤੇਦਾਰ ਹੈਗਾ ਤਾਂ ਰਿਸ਼ਤੇਦਾਰ, ਮਾਲ ਵਿੱਚ ਰਿਸ਼ਤੇਦਾਰ ਸਾਲੇ ਨੂੰ ਕਹਿੰਦੇ ਆ, ਜੇ ਰਿਸ਼ਤੇਦਾਰ ਹੈ ਨੀ ਤਾਂ ਫੁੱਫੜਾਂ ਵਾਲੇ ਹੋ ਜਾਂਦੇ, ਜਾਦੂ ਫੁੱਫੜ ਜੀ ਫੁੱਫੜ ਜੀ ਫੁੱਫੜ ਜੀ ਫੁੱਫੜ ਜੀ ਬੱਲੇ ਬੱਲੇ ਹੁੰਦੀ ਆ। ਪਰ ਉਹਦੀ ਸ਼ਰਤ ਇੱਕ ਹੈ, ਕਹਿੰਦੇ ਤਾਂ ਫੇਰ ਵੀ ਨੇ ਵਿਚਾਰੇ, ਕਹਿੰਦੇ ਤਾਂ ਕੁਛ ਨੀ ਫੇਰ ਵੀ, ਤੇ ਜਿਹਨੇ ਵਿਆਹ ਵੇਲੇ ਹੀ ਬਾਂਹ ਵੱਢ ਲਈ ਸਾਲੇ ਦੀ, ਬਈ ਝੋਲੀ ਕਿੰਨਾ ਪਾਓਗੇ, ਗੱਡੀ ਕਿਹੜੀ ਦਊਂਗੇ, ਕੰਗਣ ਕਿਹੜੇ ਦਊਂਗੇ, ਤੇ ਆਹ ਦਿਓਗੇ, ਤੇ ਆਹ ਸੱਸ ਨੂੰ, ਤੇ ਆਹ ਗਾਹਾਂ ਦਾਦੀ ਨੂੰ, ਆਹ ਨਾਨੀ ਨੂੰ, ਉੱਥੋਂ ਕੀ ਭਾਲਦੇ ਆ ਫਿਰ? ਉੱਥੋਂ ਤਾਂ ਗਲ ਹੱਥੇ ਹੀ ਨੇ ਫਿਰ, ਉਹਨਾਂ ਨੂੰ ਪਹਿਲਾਂ ਆਪਣਾ ਬਣਾ ਕੇ ਉੱਥੇ ਉਹੋ ਜਿਹਾ ਹੀ ਕਰਨਾ ਚਾਹੀਦਾ ਜਿਹੋ ਜਿਹਾ ਤੁਸੀਂ ਸੋਚੋ ਵੀ ਮੇਰਾ ਯਾਰ ਰਿਸ਼ਤੇਦਾਰ ਜੇ ਰਹੂਗਾ, ਤਕੜਾ ਰਹੂ, ਤਾਂ ਹੀ ਬਾਹਰ ਦੀ ਬੈਠ ਕੇ ਬਿਠਾਊ, ਜੇ ਪਹਿਲਾਂ ਹੀ ਮੜੁੱਛ ਲਿਆ ਤੁਰੇ ਜਾਂਦੇ ਨੇ ਫਿਰ ਇਹ ਚ ਕੀ ਰਹਿਣਾ। ਰਿਸ਼ਤੇਦਾਰੀ ਬਹੁਤ ਸੂਤ ਹੈ ਇਹ, ਪਰ ਮਾਂ ਜਿਹੜਾ ਮਾਣ ਕਰਾਉਣਾ ਆਉਣਾ ਚਾਹੀਦਾ, ਵੀ ਮੈਂ ਕਰਾਉਣਾ ਕਿਵੇਂ ਕਿੰਨੇ। ਤੁਹਾਨੂੰ ਇਹ ਪਤਾ ਵੀ ਪਿੰਡ ਦੇ ਵਿੱਚ ਜਿਹੜੀ ਪਿੰਡ ਦੀ ਧੀ ਧਿਆਣੀ ਭੈਣ ਕੋਈ ਵਿਆਹੀ ਹੋਵੇ, ਸਾਰਾ ਪਿੰਡ ਏ ਮਾਣ ਕਰਦਾ ਵੀ ਯਾਰ ਪਿੰਡ ਦਾ ਪ੍ਰਾਹੁਣਾ, ਪਿੰਡ ਦਾ ਜਵਾਈ ਹੈ, ਤੇ ਇੱਜ਼ਤ ਦਿੰਦੇ ਆ। ਖਾਸ ਤੌਰ ਤੇ ਪ੍ਰਾਹੁਣੇ ਦੀ ਟੌਰ ਜਿਹੜੀ ਹੈ, ਇੱਕ ਤਾਂ ਵਿਆਹ ਵੇਲੇ ਤਾਂ ਵਿਹਲਾ ਹੁੰਦੀ ਹੈ, ਚਾਰ ਬੰਦੇ ਜਿਵੇਂ ਨਾਲ ਕਮਾਂਡੋ ਫਿਰਦੇ, ਤਿੰਨ ਚਾਰ ਬੰਦੇ ਨਾਲ ਹੀ ਰਹਿੰਦੇ ਆ, ਭਾਜੀ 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 ਕਿਤੇ ਭਾਜੀ, ਅੱਡ ਅੱਡ ਏਰੀਏ ਦੀ ਗੱਲ ਹੈ, ਕੁਛ ਕੁਛ ਮਾਲਵੇ ਦੇ ਕੁਛ ਪਿੰਡਾਂ ਜੀਜਾ ਵੀ ਕਹਿ ਦਿੰਦੇ ਆ, ਕੁਛ ਚ ਭਾਜੀ ਕਹਿ ਦਿੰਦੇ ਆ, ਕੋਈ ਪ੍ਰਾਹੁਣਾ ਵੀ ਕਹਿ ਦਿੰਦੇ ਆ, ਹੁਣ ਦੁਆਬੇ ਚ ਭਾਜੀ ਬ੍ਰਦਰ ਨੂੰ ਕਹਿੰਦੇ ਆ, ਬਹੁਤ ਅਲੱਗ ਅਲੱਗ ਚਲੋ ਖੈਰ ਬੋਲੀ ਹੈ, ਪਰ ਇੱਜ਼ਤ ਤਾਂ ਸਾਰੇ ਪੰਜਾਬ ਦੇ ਵਿੱਚ ਹੀ ਉਸ ਤਰ੍ਹਾਂ। ਤੇ ਜੇ ਪਿੰਡ ਦੇ ਕੋਈ ਮੇਲਾ ਹੋਵੇ, ਪਿੰਡ ਦਾ ਕੋਈ ਟੂਰਨਾਮੈਂਟ ਹੋਵੇ, ਪਿੰਡ ਦੇ ਵਿੱਚ ਕੋਈ ਬਹੁਤ ਗੱਡੀਆਂ ਭੱਜਦੀਆਂ ਹੋਣ, ਤੇ ਫਿਰ ਜੇ ਜਿਹੜਾ ਉਸ ਸਮੇਂ ਪ੍ਰਾਹੁਣੇ ਦਾ ਮਾਣ ਹੈ ਪੂਰਾ, ਉਹ ਫਲਾਣੇ ਦਾ ਪ੍ਰਾਹੁਣਾ ਵੀ ਲੋਕ ਕਹਿੰਦੇ ਨੇ। ਪਰ ਜੇ ਉੱਥੇ ਇਹ ਆ ਵੀ ਜੇ ਲੱਲਰ ਹੁਣ ਇਹ ਉਹ ਕੁੜੀ ਜਿਹੜੀ ਮਿਹਣਾ ਮਾਰੇ ਵੀ ਹੁਣ ਤੂੰ ਬੈਠਾ ਕੜਾਹੀ ਤੇ ਦੇਖੀ ਭੱਠੀ ਤੇ, ਕਿਤੇ ਉਈਓ ਨਾ ਕੁਛ ਕਰ ਲਈ, ਨਾ ਨਾ ਇਹ ਨੀ ਕੰਮ ਕਰਦੇ ਆ। ਬਹੁਤ ਇੱਕ ਮਾਣ ਵਾਲਾ ਇਹ ਰਿਸ਼ਤਾ ਹੈ, ਪਰ ਇਹ ਰਿਸ਼ਤਾ ਜਿਹੜਾ ਜੇ ਇਹਨੂੰ ਵਧੀਆ ਰੱਖਿਆ ਜਾਵੇ, ਜੇ ਉਈਓ ਹੀ ਕੂਕਾਂ ਦੇ ਡੋਲ ਵਾਂਗੂ ਵਿਆਹ ਵੇਲੇ ਮਾਂਜ ਲੈਣਾ ਹੈ, ਫਿਰ ਜੀਜੇ ਤੋਂ ਕਾਹਦੇ ਲਈ ਮਾਂਹ ਪ੍ਰਸ਼ਾਦ ਬਣਾਊ ਤੁਹਾਡਾ ਉਹ ਸਾਲਾ? ਉਹ ਕਹਿੰਦਾ ਆ ਗਿਆ ਦੁਬਾਰਾ, ਫੇਰ ਮਲੰਗ ਹੋਰ ਲੈ ਕੇ ਜਾਊ ਕੁਛ ਨਹੀਂ। ਜੇ ਸਾਰੀ ਜ਼ਿੰਦਗੀ ਵਰਤਣ ਦੀ ਗੱਲ ਹੋਵੇ ਤੇ ਉਹਦਾ ਸੁਨੇਹਾ ਗਿਆ ਨੀ ਤੇ ਰਿਸ਼ਤੇਦਾਰ ਆਏ ਨੀ, ਬਸ ਸਹੁਰੇ ਬਹੁਤ ਵੱਡੀ ਇੱਕ ਧਿਰ ਨੇ ਜਿੱਥੇ। ਪਰ ਉਦੋਂ ਪਹਿਲਾਂ ਇਹ ਆ ਵੀ ਉਹਨੂੰ ਤੁਹਾਨੂੰ ਵਰਤ ਵਰਤਾਵਾ ਜਿਹੜਾ ਉਹ ਵਧੀਆ ਰੱਖਣਾ ਚਾਹੀਦਾ, ਖਾਸ ਤੌਰ ਤੇ ਆਹ ਜਿਹੜਾ ਨਾ ਜਿਹੜੀ ਦਾਜ ਦਾ ਕੋਡ ਆ ਇਹ ਤਾਂ ਜਮਾ ਹੀ ਬਰਚੋਰਾ, ਇਹ ਤਾਂ ਕਹਾਣੀ ਚ ਨਾ ਪਾਓ। ਉੱਥੇ ਵੀ ਹੁਣ ਤੁਹਾਡੇ ਕੋਈ ਭਤੀਜਾ ਕੋਈ ਰਿਸ਼ਤੇਦਾਰ ਕੋਈ ਉੱਥੇ ਵਿਆਹ ਵਿਹੂ ਜਾਂਦਾ ਤੇ ਉਹਦੇ ਚ ਤੁਹਾਡਾ ਇੱਥੋਂ ਗਿਆ ਦਾ ਮਾਣ ਆ, ਉਹਦੇ ਚ ਅਹਿਮ ਭੂਮਿਕਾ ਨਿਭਾਓਗਾ, ਵੀ ਬਿਲਕੁਲ ਇਹ ਨੀ ਹੋਣਾ, ਕੋਈ ਨੀ ਜਮਾ ਹੀ ਇਹ ਦਾਜ ਦੂਜ ਵਾਲੀ ਨੀ ਗੱਲ ਹੋਣੀ।
ਤੇ ਫਿਰ ਇਹਨੂੰ ਤੁਸੀਂ ਵਧੀਆ ਤਰੀਕੇ ਨਾਲ ਸਾਂਭ ਸਕਦੇ ਹੋ। ਤੇ ਅੱਛਾ, ਪਿੰਡਾਂ ਦੀ ਅੱਜ ਗੱਲ ਆਪਾਂ ਕਰਨੀ ਹੈ। ਪੰਜਾਬ ਨੂੰ ਇਹ ਬਹੁਤ ਵੱਡਾ ਮਾਣ ਹੈ। ਅਸਲ ਮੈਂ ਜੇ ਦੇਖਾਂ ਵੀ ਪੰਜਾਬ ਜਿਹੜੇ ਵੀ ਸਮੇਂ ਚੋਂ ਲੰਘ ਜਾਵੇ ਪਰ ਪੰਜਾਬ ਹਿੱਲਦਾ ਨਹੀਂ। ਪੰਜਾਬ ਦੇ ਉੱਪਰ ਜਿੰਨੀ ਕੁ ਆਪਾਂ ਹੁਣ ਜਿੰਨੀ ਕੁ ਆਪਣੀ ਲੰਘ ਗਈ ਆਪਾਂ ਵੇਖਿਆ ਹੋਵੇ ਬਹੁਤ ਜ਼ਿਆਦਾ ਮਾਰਾਂ ਪਈਆਂ। ਇੱਕ ਨਹੀਂ ਪਈ, ਆਪਣੇ ਤੋਂ ਵੱਡਿਆਂ ਨੇ 47 ਦੇਖ ਲਈ, ਦਾਦਿਆਂ ਨੇ 47 ਤੋਂ ਬਾਅਦ ਉਦੋਂ ਬੜਿਆਂ ਨੇ ਖੱਬੇ ਪੱਖੀ ਹੰਗਾਰਾ ਦੇਖ ਲਿਆ, ਨਕਸਲ ਲਹਿਰ ਦੇਖ ਲਈ, ਫਿਰ ਸੰਘਰਸ਼ ਦੇਖ ਲਿਆ, ਹੁਣ ਦਰਫੇ ਦਿੱਲੀ ਬੈਠੇ ਨੇ। ਅੱਛਾ, ਬਹੁਤ ਇੱਕ ਚੀਜ਼ ਦਿਮਾਗ ਦੇ ਵਿੱਚ ਮੁੜ ਮੁੜ ਕੇ ਆਉਂਦੀ ਹੈ ਵੀ ਪੰਜਾਬ ਸਿਉਂ ਕਦੇ ਹਾਰਦਾ ਨਹੀਂ ਹੈ, ਮਤਲਬ ਨਿਰਾਸ਼ ਨਹੀਂ ਹੁੰਦਾ। ਨਿਰਾਸ਼ ਵਾਲੀ ਗੱਲ ਨਹੀਂ ਹੈ ਵੀ ਨਿਰਾਸ਼ਾ ਦੇ ਵਿੱਚ ਚਲੇ ਜਾਵੇ, ਵੀ ਦੁਖੀ ਹੋ ਜਾਵੇ, ਕੋਈ ਚੀਜ਼ ਕਰਨ ਨੂੰ ਉਹਦਾ ਜੀ ਕਰੇ ਪਰ ਉਹ ਨਾ ਕਰੇ ਵੀ ਨਾ ਯਾਰ ਹੁਣ ਨਾ ਇਹਦਾ ਆਹ ਨਹੀਂ ਕਰਨਾ ਤੇ ਆਹ ਕਰ ਲਓ। ਤੇ ਇਹ ਕਹਿੰਦਾ ਦਰਸ਼ਨ ਖਹਿਰਾ ਕਹਿੰਦਾ ਹਲਾ ਮਗਰ ਉੱਡਦੇ ਬਗਲਿਆਂ ਦੀਆਂ ਡਾਰਾਂ ਤੋਂ ਉੱਡਣਾ ਸਿੱਖਦੇ ਹਾਂ ਅਸੀਂ, ਸਾਉਣ ਮਹੀਨੇ ਪੈਂਦੀਆਂ ਫੁਹਾਰਾਂ ਕਰਕੇ ਲਾਚੜੀਆਂ ਕੋਇਲਾਂ ਦੀ ਕੂਕ ਸਾਡੇ ਕੰਨੀ ਵਸੀ ਵੀ ਹੈ। ਬਠਿੰਡਾ ਤੇ ਮੋਗਾ ਵੀ ਗਿਆ ਵੀ ਆਇਆ ਵਿਆ, ਕਹਿੰਦਾ ਸੂਇਆਂ ਚਿਰੇ ਆਉਂਦੇ ਲਲੇਰ ਨਾਰੀਅਲ ਨੂੰ, ਲਲੇਰਾਂ ਆ ਗਏ ਕਾਲ ਜਿਹੜੇ ਸਾਡੇ ਲੋਕਾਂ ਦੇ, ਉੱਤੋਂ ਕੱਛੂ ਕੁੰਬੇ ਦੀ ਖੱਲ ਆ ਗਏ ਸਖਤ ਨੇ, ਅੰਦਰੋਂ ਗਿਰੀ ਅਰਗੇ ਸਫੈਦ ਤੇ ਕੂਲੇ, ਝੋਨੇ ਦੇ ਵਾਹਣ ਚੋਂ ਕਹੀ ਦੇ ਟੱਕ ਨਾਲ ਚੱਕੀ ਗਾਚੀ ਅਰਗੇ ਰੋਗ, ਜਿੱਥੇ ਅੜ ਗਏ ਸੋ ਅੜ ਗਏ, ਝੋਰਿਆਂ ਦਾ ਧਮਾਕੇ ਚਿਹਰਿਆਂ ਤੋਂ ਸਦਾ ਚੜ੍ਹਦੀ ਕਲਾ ਸੁਣੀ ਹੈ, ਦੋ ਵੀਲੇ ਫੀਟਰਾਂ ਦੀ ਥੁੱਕ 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 ਜਿਵੇਂ ਕੰਨਾਂ ਚ ਘਰ ਕਰਦੀ ਹੋਵੇ, ਢਿੱਲੀ ਪੱਗ ਦਾ ਲੜ ਮੂੰਹ ਅੱਗੇ ਕਰਕੇ ਖਾਲ ਚੋਂ ਪਾਣੀ ਪੀਣ ਵਾਲੇ ਲੋਕ ਦੱਸ ਸਕਦੇ ਨੇ ਕਿ ਬਸਲੇਰੀ ਬਸਲੂਰੀ ਵਾਲੀਆਂ ਕਹਾਣੀਆਂ ਕਿਤੇ ਨੇ, ਬਿਸਲੇਰੀ ਵਾਟਰ ਦੀਆਂ ਕੀ ਕਮੀਆਂ ਨੇ, 84-47 ਵੇਲੇ ਕੱਖਾਂ ਵਾਲੀ ਸਪਰੇ ਦੀਆਂ ਢੋਲੀਆਂ ਭਰ ਭਰ ਛਿੜਕੀਆਂ ਸੀ ਖੱਬੜ ਅਰਗੇ ਲੋਕਾਂ ਦੇ, ਪਰ ਨਰਮੇ ਦੇ ਵਾਹਨਾਂ ਚ ਧੱਕੇ ਨਾਲ ਉੱਗੀ ਇੱਕ ਸਿੱਟ ਅਰਗੇ ਢੀਠ ਲੋਕ ਫੇਰ ਵੀ ਹਰੇ ਬਾਈ ਫੜ ਗਏ ਤੇ ਵੱਟਾਂ ਵੀ ਟੱਪ ਗਏ, ਨਿਰੰਤਰ ਵੱਧਦੇ ਗਏ, ਬਰਾਨੀ ਬਾਹਣ ਦੀਆਂ ਸਰੋਂ ਸਰੋਂ ਅਰਗੇ ਸਿਆਲ ਦੇ ਪਿਛਲੇ ਜੇ ਪੱਖ ਜਿਹੜੇ ਪੀਲੇ ਫੁੱਲਾਂ ਅਰਗੇ ਲੋਕ, ਤਖ਼ਤ ਹਜ਼ਾਰੇ ਤੋਂ ਲੈ ਦਾਨਾਬਾਦ ਤੱਕ ਹੀ ਸਫ਼ਰ ਨਹੀਂ ਕੀਤਾ ਇਹਨਾਂ, ਸਗੋਂ ਸੁਨਾਮ ਤੋਂ ਬਾਇਆ ਅੰਬਰਸਰ ਹੋ ਕੇ ਟੈਕਸਟਨ ਵੀ ਪਹੁੰਚੇ ਨੇ, ਤਿੰਨ ਪਾਸੋਂ ਖਿੱਚਾ ਪਾ ਕੇ ਖਿਲਾਰੇ ਨਿਸ਼ਾਨ ਸਾਹਿਬ ਦੇ ਸਿਖਰ ਤੇ ਝੂਲਦਾ ਕੇਸਰੀ ਰੰਗ ਦਾ ਨਿਸ਼ਾਨ ਸਾਹਿਬ, ਖਾਉਣੀ ਕਿਹੜੀ ਐਨਰਜੀ ਦਿੰਦਾ ਇਹਨਾਂ, ਪਿੱਛੇ ਖਲੋਤੇ ਲੰਬੇ ਨੀਲੇ ਚੋਲੇ ਵਾਲਾ ਨਿਹੰਗ ਸਿੰਘ ਭਰਮੀ ਦਾੜੀ ਵਾਲੇ ਚਿਹਰੇ ਤੇ ਰਵਾਨਗੀ ਲਿਆ ਕੇ ਲੰਮਾ ਸਾਹ ਖਿੱਚ ਫਿਫੜਿਆਂ ਦੀ ਹਵਾ ਭਰ ਕੇ ਹਜ਼ਾਰਾਂ ਚੁੱਪਾਂ ਨੂੰ ਤੋੜਦਾ ਕਲੇਜਾ ਚੀਰਦੀ ਗਲਜਮੀ ਆਵਾਜ਼ ਚ ਸਦੀਆਂ ਪੁਰਾਣਾ ਜਕਾਰਾ ਬੋਲਦਾ ਜਕਾਰਾ ਬੁਲਾਵੇ ਨਿਹਾਲ ਹੋ ਜਾਵੇ ਵੱਡੇ ਸਾਹਿਬਾਂ ਦੇ ਮਨ ਨੂੰ ਭਾਵੇ ਸਤਿ ਸ੍ਰੀ ਅਕਾਲ, ਬੋਹੜਾਂ ਤੇ ਬੈਠੇ ਜਨੌਰ ਨਿਡਰ ਹੋ ਕੇ ਨੀਲੇ ਅਸਮਾਨ ਨੂੰ ਉਡਾਰੀ ਭਰਦੇ ਨੇ, ਜਦ ਨਿਹੰਗ ਸਿੰਘ ਬੋਲੇ ਸੋ ਨਿਹਾਲ ਕਹਿੰਦਾ ਹੈ ਜਨੌਰ ਉੱਡਦੇ ਨੇ ਉੱਪਰ ਨੂੰ ਸਿਰਿਆ ਸਿਰੋਂ ਲੈ ਪੈਰਾਂ ਤਾਈ, ਜਿਵੇਂ ਧੂੜ ਧੂੜ ਜੀ ਧੁਰ ਧੁੜ ਜੀ ਉੱਡਦੀ ਹੋਵੇ ਤੇ ਆਪੇ ਮਹਾਰੇ ਮੂੰਹੋਂ ਨਿਕਲ ਜਾਂਦਾ ਸਤਿ ਸ੍ਰੀ ਅਕਾਲ। ਘੁੱਦਾ ਸਿਉਂ ਨੇ ਪੰਜਾਬ ਨੂੰ ਚਿਤਵਿਆ ਵੀ ਪੰਜਾਬ ਇਉਂ ਹੈ। ਹੁਣ ਗੱਲਾਂ ਆਹ ਦਿਨਾਂ ਚ ਬੜੀਆਂ ਚੱਲਦੀਆਂ ਨੇ, ਦੁੱਖਾਂ ਦੀ ਵੀ ਕਹਾਣੀ ਹੈ ਤੇ ਪੰਜਾਬ ਦੇ ਵਿੱਚ ਮੁਸ਼ਕਲਾਂ ਬਹੁਤ ਤੰਗੀਆਂ ਨੇ, ਬਹੁਤ ਪੈਸਾ ਧੇਲਾ ਘਟ ਗਿਆ, ਕਾਗਜ਼ ਪਾਣੀ ਖਰਾਬ ਹੋ ਗਿਆ, ਜ਼ਮੀਨ ਜ਼ਹਿਰੀਲੀ ਹੋ ਗਈ, ਧੀ ਪੁੱਤ ਜਿਹੜੇ ਨੇ ਤੇ ਉਹ ਬਾਹਰ ਨੂੰ ਪ੍ਰਵਾਸ ਕਰ ਰਹੇ ਨੇ, ਘਰ ਖਾਲੀ ਹੋ ਗਏ, ਪਰ ਕੀ ਪੰਜਾਬ ਕਿਤੋਂ
ਹਾਰਿਆ ਦਿਖਦਾ ਕਿ ਤੂੰ ਹੋ ਸਕਦਾ ਵੀ ਅੱਜ ਬਈ ਹੱਥ ਖੜੇ ਕਰਕੇ ਕਹਿੰਦਾ ਵੀ ਮੈਂ ਹਾਰ ਗਿਆ ਅੱਜ ਉਹ ਬਹੁਤ ਔਖਾ ਉਹ ਨਾ ਤਾਂ ਪਹਿਲਾਂ ਕਦੇ ਦੇਖਿਆ ਆਪਾਂ ਨੀ ਦੇਖਿਆ ਤੇ ਨਾ ਆਉਣ ਵਾਲੀਆਂ ਪੀੜ੍ਹੀਆਂ ਦੇਖਣਗੀਆਂ ਚਾਹੇ ਪ੍ਰਵਾਸ ਚ ਰਹਿਣ ਪਰ ਇਹ ਨੀ ਹੈ ਵੀ ਪੰਜਾਬ ਤੋਂ ਉਹਨਾਂ ਦਾ ਨਾਤਾ ਟੁੱਟ ਹੋਊਗਾ ਬਹੁਤ ਕੀਤਾ ਬਹੁਤ ਕਰੂਗਾ ਬਹੁਤ ਦੁਸ਼ਮਣ ਬਾਤ ਕਰੂ ਹੋਣੀ ਪਰ ਕੀ ਪੰਜਾਬ ਸਿੰਘ ਨੂੰ ਮਾਰ ਲੈਣਗੇ ਕੀ ਪੰਜਾਬ ਮੁੱਕ ਜੂ ਕੀ ਪੰਜਾਬ ਦੇ ਤੇ ਦੁੱਖ ਇੰਨਾ ਝੋਰਾ ਕਰਜੂ ਪੰਜਾਬ ਸਿੰਘ ਬਈ ਉਹਦੀ ਗੱਲ ਨਿਬੜ ਜੂ ਨਹੀਂ ਜਿਵੇਂ ਨਾ 2020 ਦੇ ਮਾਰਚ ਅਪ੍ਰੈਲ ਚ ਕੋਵਿਡ ਨੂੰ ਕੋਈ ਨੀ ਸੀ ਜਾਣਦਾ ਵੁਹਾਨ ਤੋਂ ਚੱਲੀ ਹੋਈ ਚੀਜ਼ ਕਿਵੇਂ ਦੁਨੀਆਂ ਦੇ ਨੇ ਮੂੰਹ ਢੱਕਣ ਲਾ ਤੇ ਜਿਵੇਂ ਮੂੰਹ ਤੇ ਲਿਆ ਹੁੰਦਾ ਪੰਜਾਬ ਚ ਤੇ ਆਬੋ ਹਵਾ ਦਿਨਾਂ ਜੇ ਪੰਜਾਬ ਦੇ ਵਿੱਚ ਸਾਫ਼ ਹੋ ਗਈ ਪਿੱਤਰ ਉਤਰਿਆ ਮਰਗਾਈਆਂ ਆ ਗਈਆਂ ਸੁਭਾਨ ਅੱਲਾ ਤੇਰੀ ਕੁਦਰਤ ਪਿੱਤਰ ਬੋਲਣ ਲੱਗ ਗਿਆ ਮੋਰ ਪਹਿਲਾਂ ਪਾਉਣ ਲੱਗ ਗਏ ਤੋਤੇ ਮੁੜੇ ਆਏ ਚਿੜੀਆਂ ਮੁੜੇ ਆਈਆਂ ਆ ਗਈਆਂ ਸੀ ਨਾ ਇਉਂ ਹੀ ਉਸ ਗੰਭੀ ਸ਼ਕਤੀ ਦਾ ਜਿਹਦਾ ਵਾਸ ਹੈ ਉੱਥੇ ਜਿੱਥੇ ਕਣ ਕਣ ਦੇ ਵਿੱਚ ਉਸ ਇਲਾਹੀ ਬਾਣੀ ਦੀ ਗੱਲ ਹੈ ਉੱਥੇ ਪੀਰ ਫਕੀਰ ਔਲੀਏ ਉਹਨਾਂ ਦੀਆਂ ਮਜ਼ਾਰਾਂ ਨੇ ਉੱਥੇ ਮੰਦਰ ਨੇ ਉੱਥੇ ਗੁਰੂਦੁਆਰੇ ਨੇ ਉੱਥੇ ਖਾਲਸੇ ਪਰਚਮ ਝੂਲਦੇ ਨੇ ਉੱਥੇ ਜੇ ਹੁਣ ਮੂਹਰੇ ਰਿਕਸ਼ੇ ਤੇ ਸੰਧੂਰੀ ਰੰਗ ਦਾ ਛੋਟਾ ਜਿਹਾ ਨਿਸ਼ਾਨ ਲਾ ਕੇ ਇੱਕ ਰਿਕਸ਼ਾ ਲੰਘਿਆ ਜਾਂਦਾ ਹੈ ਤੇ ਉਹਨੂੰ ਰੋਕ ਕੇ ਕਹਿੰਦੇ ਕਿੱਥੇ ਨੂੰ ਚੱਲਿਆ ਉਹ ਕਹਿੰਦਾ ਵੈਸ਼ਨੋ ਦੇਵੀ ਨੂੰ ਕਹਿੰਦਾ ਚੱਕ 100 ਰੁਪਈਆ ਮੱਥਾ ਟੇਕਦੀ ਮੇਰਾ ਅੱਡੇ ਚ ਖੜਾ ਹੀ ਕਹਿੰਦਾ ਜਦ ਨੂੰ ਕੋਈ ਹੋਰ ਆ ਗਿਆ ਹਰੇ ਵਾਲਾ ਕਹਿੰਦਾ ਤੂੰ ਕਿੱਧਰ ਕਹਿੰਦਾ 9 ਵਜੀਏ ਪੀਰ ਦੇ ਕਹਿੰਦਾ ਚੱਕ 100 ਰੁਪਈਆ ਟੇਕੀ ਮੱਥਾ ਜਦ ਨੂੰ ਨਿਹੰਗ ਸਿੰਘਾਂ ਦਾ ਵੀ ਹੀਰ ਆ ਗਿਆ ਕਹਿੰਦਾ ਖਾਲਸੇ ਆ ਗਏ ਚੱਕੋ 4 ਚੋਕਰ ਦੀਆਂ ਬੋਰੀਆਂ ਪਾ ਦਿਓ ਕਿਰਾਂ ਰਾਕਿਆਂ ਨੂੰ ਉੱਥੇ ਇਹ ਲੱਗਣ ਲਾ ਦਿੰਦੇ ਨੇ ਸਾਡੇ ਅਰਗੇ ਜਿਹੜੇ ਉੱਥੇ ਦੇ ਸਮਾਜ ਦੇ ਵਿੱਚ ਉਸ ਧਰਤ ਦੇ ਵਿੱਚ ਜ਼ਹਿਰ ਜਿਹਨਾਂ ਨੂੰ ਭੁੱਲਣੀ ਆਉਂਦੀ ਉਹ ਫਿਰ ਘੋਲ ਦਿੰਦੇ ਆ ਕੀ ਜ਼ਹਿਰ ਉਹਨਾਂ ਦੀ ਘੋਲੀ ਹੋਈ ਹੱਡਾਂ ਚ ਜ਼ੀਰ ਜਾਂਦੀ ਆ ਜਾਂ ਚਲੇ ਜਾਂਦੀ ਹੈ ਪਰ ਇੱਕ ਦਿਨ ਸਮਾਂ ਆਉਂਦਾ ਉਹ ਹੱਡਾਂ ਦੇ ਵਿੱਚੋਂ ਆਪੇ ਬਾਹਰ ਨਿਕਲ ਆਉਂਦੀ ਉੱਥੇ ਕਦੇ ਵੀ ਮਨੁੱਖਤਾ ਜਿਹੜੀ ਹੈ ਕਦੇ ਵੀ ਪਿਆਰ ਹੈ ਉਹ ਨਹੀਂ ਟੁੱਟ ਸਕਦਾ ਉਹ ਕੋਈ ਵੀ ਕੁਛ ਕਰ ਲਵੇ ਉੱਥੇ ਵਸਦੀ ਕੌਮ ਆਪਣੇ ਹੱਕ ਹਕੂਕ ਲਈ ਆਪਣੇ ਹੱਕਾਂ ਲਈ ਆਪਣੇ ਤਖਤਾਂ ਲਈ ਆਪਣੇ ਨਿਸ਼ਾਨਾਂ ਲਈ ਰੱਤ ਡੋਲ ਲੂਗੀ ਸ਼ਹੀਦੀਆਂ ਦਊ ਪਰ ਸ਼ਹੀਦੀਆਂ ਦਿੰਦੀ ਹੋਈ ਉੱਥੇ ਕਿਤੇ ਵੀ ਢਿੰਗੋ ਜ਼ੋਰੀ ਨਹੀਂ ਕਿਸੇ ਤੇ ਹੋ ਸਕਦੀ ਉਹਨਾਂ ਦੇ ਹੁੰਦੇ ਹੋਏ ਆਪ ਉਹ ਘਲਾੜੀਆਂ ਤੇ ਲੰਘਣਗੇ ਪਰ ਜੇ ਕੋਈ ਕਹੇ ਬਈ ਕਿਸੇ ਹੋਰ ਧਰਮ ਵਾਲੇ ਤੇ ਉਹਨਾਂ ਕਰਕੇ ਜ਼ੋਰ ਪੈ ਗਿਆ ਤਾਂ ਪਿੰਡ ਨਾਲ ਖੜ ਜਾਂਦਾ ਆ ਕੇ ਉਹ ਕਹਿੰਦੇ ਇਹ ਨਹੀਂ ਕਰ ਸਕਦੇ ਤੁਸੀਂ ਔਰ ਕਰਦਾ ਹੀ ਨਹੀਂ ਕੋਈ ਹੁੰਦਾ ਹੀ ਨਹੀਂ ਕੋਈ ਆ ਤਾਂ ਜਦ ਛੋਟੇ ਸਹੀ ਆਪਾਂ 20-22 ਵਰਿਆਂ ਦੇ ਪਤਾ ਨਹੀਂ ਸੀ ਤੇ ਆਹ ਕੰਮ ਨਹੀਂ ਸੀ ਜਿਹੜੀਆਂ ਉੱਥੇ ਗੱਲਾਂ ਚੱਲਦੀਆਂ ਰਹੀਆਂ ਅਖਬਾਰਾਂ ਦੇ ਵਿੱਚ ਜਿਹਨਾਂ ਨੇ ਕਰਿਆ ਸ਼੍ਰੀ ਲੈ ਤੇ ਉਹ ਸ਼੍ਰੀ ਲੈ ਤੇ ਸ਼ਹਿਰਾਂ ਦੇ ਸ਼ਹਿਰ ਖਰੀਦ ਕੇ ਬੈਠੇ ਆ ਜਿਹੜੇ ਜਿਹਨਾਂ ਨੂੰ ਭੋਗਾਂ ਦੇ ਇਸ਼ਤਿਹਾਰ ਲਾਉਣ ਦੀ ਵੀ ਪੈਸੇ ਮਿਲਦੇ ਸੀ ਡਬਲ ਏਜੰਟ ਦੇ ਤੌਰ ਤੇ ਕੰਮ ਕਰਦੇ ਉਹ ਲੋਕਾਂ ਨੇ ਬਹੁਤ ਕੁਛ ਬਣਾ ਲਿਆ ਉਹਨਾਂ ਨੇ ਉੱਥੇ ਦੀ ਏਕਤਾ ਨੂੰ ਤੋੜਨ ਲਈ ਸੰਨ ਉਹਨਾਂ ਨੇ ਲਾਈ ਕਿਉਂਕਿ ਹੈ ਕੁਛ ਨੀ ਸੀ ਹੋਰ ਕੋਈ ਬਦਲ ਨੀ ਸੀ ਜਿਹੜਾ ਕੁਛ ਲਿਖਤਾ ਅਖਬਾਰਾਂ ਚ ਸਵੇਰੇ ਜਿਹੜੀ ਸੱਥ ਚ ਆ ਕੇ ਪੜ੍ਹ ਕੇ ਕਹਿੰਦਾ ਬਸ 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 ਆਹ ਗੱਲ ਹੋ ਗਈ ਆਹ ਗੱਲ ਪਰ ਜੇ ਕੋਈ ਕਹੇ ਬਈ 100 ਘਰ ਸਿੱਖਾਂ ਦਾ ਹੈ 40 ਘਰ ਪਿੰਡਾਂ ਦੇ ਵਿੱਚ ਬ੍ਰਾਹਮਣਾਂ ਦੇ ਨੇ 25-30 ਘਰ ਮੁਸਲਮਾਨਾਂ ਦੇ ਭਰਾਈਆਂ ਦੇ ਜਾਂ ਇੱਧਰ ਉੱਧਰ ਨੇ ਵੀ ਉਹਨਾਂ ਤੇ ਆ ਕੇ ਕੋਈ ਧਰਮ ਦੇ ਨਾਂ ਤੇ 100 ਘਰਾਂ ਵਾਲਿਆਂ ਦੇ ਹੁੰਦੇ ਹੋ ਕੇ ਢਿੰਗੋ ਜ਼ੋਰੀ ਕਰ ਜੂ ਇਹ ਹੋ ਸਕਦਾ ਅੱਜ ਵੀ ਨੀ ਹੋ ਸਕਦਾ ਕਦੇ ਵੀ ਨੀ ਹੋ ਸਕਦਾ ਪਰ ਜਿੱਦਣ ਅਸੀਂ ਜ਼ੋਰ ਫੜ ਜਾਂਦੇ ਹਾਂ ਫਿਰ ਅਸੀਂ ਉਹ ਅੱਗ ਗਲੱਛਦੇ ਹਾਂ ਇੱਕ ਦੂਜੇ ਲਈ ਆਹ ਹੋ ਗਿਆ ਉੱਥੇ ਇਹ ਹੋ ਗਿਆ ਉੱਥੇ ਉਹ ਹੋ ਗਿਆ ਉੱਥੇ ਕਾਲੇ ਕੱਛਿਆਂ ਵਾਲੇ ਆ ਗਏ ਉੱਥੋਂ ਘਰੋਂ ਕੱਢ ਕੇ ਉੱਥੇ ਬੱਸਾਂ ਚੋਂ ਆਹ ਕਰਤਾ ਸੀ ਪਰ ਪੰਜਾਬ ਜਿਹੜਾ ਵਸਦਾ ਗੁਰਾਂ ਦੇ ਨਾਂ ਤੇ ਉਹਦੇ ਪਿੰਡਾਂ ਦੇ ਵਿੱਚ
क्यों नहीं होता। शहर च जाके कोई निहाला ताया कि लगता पता ही नहीं लगता कोठी कि दूजी उत्थे नहीं है, फिर भी फर्क है। पर जिथे जरा असल पंजाब पिंडा च वसदा पिंडा च नहीं कर देंगे लोग। पिंडा दे विच त्योहार जब शिवरात्रि आ गई तो टीन दे भरे हुए घ्यो दे जेडे ड्रम ने घ्यो दे टीन है वह जल चीनी ने बोरिया भी लाहो माल पूरे। ईद आ गई तो यह पूरा एक एक महीना रोजिया के लिए आ लाओ फड़ो दुद्ध छको। गुरु नानक पातशाह का प्रकाश उत्सव आ गया भी आ जाओ चलो, कोई उत्थे फर्क नहीं। उत्थे कहना ना यार साढ़े होंगे क्यों इनू कहोगे तुम। जे कोई जिदे जमीन नहीं बंदे कोल जे गल्लां कोई दरवाजे तुरिया उहदे नूं सत छल्लियां लगना कहे कि तोड़ के लाया, एक कहूगा अठ कहणगे इहदे उत्थे नारे खड़े ने जिहड़ी इहने बीजी फिर जिहदे भी लाया तूं क्यों कहना होए। जद ही अगले झी थंगू बंद कर देंगे तू यह नहीं कह सकता होर कि लिया यह किसे लिया तुरे जाते जद ही कहे जा पुरोहित जी कोई गल नहीं है तू जा मौज कर जे भी बोल दे चुप कर बोली ना। तो पंजाब कदे कदे लगता तो यह है भी कमल के फुल के आले दुआले उहदियां पंखड़ियां मुरछ मुरछ सिटी जाते ने सिटी जाते ने सिटी जाते ने अखीर दिन हथ च अद्ध वाली उस फुल की डोडी हो रह जानी पर नहीं वह मुकना नहीं है। उससे गुरु नानक गुरु गोबिंद सिंह साहब जी की वो बाणी लोगों च रुमकती है वह लाइन जड़िया लाइया हुई उपरों अनाज दियां उहदियां शहदर दियां ते होर सारे पक्षों वह मुक नहीं सकती कदे। उस पंजाब दे विचों समय लंघते माड़े औखे समया दे विच भी विसाखी दियां ते इस बंदी छोड़ दिवस दिवाली दियां उत्थे शिवरात्रि दियां उत्थे जन्माष्टमी दियां ते उत्थे नाल ही ईद दियां उत्थे तां मनाई जाणे ने। उत्थे दा पिंड ढा के कट्ठा होऊगा ही होऊ जे नगर कीर्तना तां भी पिंड कट्ठा जे रामलीला हुंदे तां भी पिंड कट्ठा चप मार के बहने खेसियां लगा चल वे लिया दिखा की है गाह की हो यार बोलता नहीं गाह है पिछु बैठे कहने कोई जे कोई सीता बनया हो कहने फलाने पर उची दे कहते मतलब यह जी उठ की सांझ है ये बहुत मेरे कल भी मन के यार इस समय की उत्थे दिवाली मनानी चाहिए है कि सानू दिवाली दीवे जगाने चाहिए ने की पटाखे चलाने चाहिए ने की मिठाइया वंडनिया होनी चाहिए ने। अस तां उजड़न ते खड़े हाँ साडा अद्धा पंजाब दिल्ली बैठा अद्धे तो वध पंजाब प्रवास कर गया उत्थे मुक गया उत्थे पानी मुक गया उत्थे जहरीली धरती हो गई उत्थे करजई हो गए लोग पर खेड़ा उत्थों मित्रा मुकया नहीं कदे ना ही मुकना क्योंकि वह वसदा गुरां दे नां ते उहदे च जुरका इन्ना है भी उन्हें मुद्दे ते डांग रख के तय नहीं किसी कह देना नहीं उदा रौला कुछ नहीं थी अबदालिया शिवदालिया दे नाल किसे नाल उदी हिक तो लंघ के गां जांदे सी उह देश पंजाब दे विचों लंघ के दूजे देश नूं जांदे सी पर जे तिलकारियां सुणदियां तां धुद्दड़ दे विचों घोड़िया दे विचों कद खालसा निकल के पूरे घोड़े का कंडियाला फड़ के पुट्ठा करके सिट के चार गल हथे मार के सने घोड़ा सने किलकारियां कट्ठियां करके लखी जंगल च जा वरदे फिर पता नहीं सी लगदा उन्हें दरा खैबर ते इह जे परचम चलाए उहदे जरनैल ने कहा इधर नूं ना मूंह करो इधर नूं जाणा परले बंदे नूं जा जिहड़े यूप यूरप यूरप नूं जाणा खबरदार इधर नूं आए हो इत्थे खाला दा पिंड है जल मर्जी चढ़े उहने अद्धी कौम जिदन शहीद की वे घलूघारे देखे बाद कहते जिहड़ा सरबत खालसा दिवाली ते होया ना कट्ठा जिनी कौम सी चाहे कोई अपाहज थी कोई रड़ के गया कोई तुर के गया कोई फौड़िया ते गया वह दरबार साहब पहुंचे जिन्हें अद्धी कौम कढ के कलाड़ी तो पीड़ी ओलू थी वह लाहौर च बैठा अबदाली फिर आ गया चढ़ के
10 ਕੋਹ ਤੋਂ ਦੂਰ ਅੰਮ੍ਰਿਤਸਰ ਸਾਹਿਬ ਤੋਂ ਬੈਠਾ, ਸਾਲਸੀ ਭੇਜੇ ਆਪਣੇ, ਮੈਂ ਸੁਲਾਹ ਕਰਨੀ, ਡੰਡਾ ਮੋਹਰਾਂ ਤੇ ਮਾਰੀਆਂ ਸਾਲਸੀਆਂ ਗੱਲ ਆਇਆ, ਚਿੱਠੀਆਂ ਚਿੱਠੀਆਂ ਜਿਹਾਂ ਨੂੰ ਕਹਿ ਦੀ ਵੀ ਇਕੱਠੇ ਹੋਏ ਦਰਬਾਰ ਸਾਹਿਬ ਤੇ ਖੜ ਕੇ ਅਸੀਂ ਕਦੇ ਨੀ ਸਮਝੌਤਾ ਕਰਦੇ। ਸੂਰਜ ਗ੍ਰਹਿਣ ਸੀ, ਦਿਨੇ ਡਾਂਗ ਖੜਕੀ, ਰਾਤ ਪੈ ਗਈ, ਸਵੇਰੇ ਦਿਨ ਜਦ ਨਰ ਸਿੰਘੇ ਖਾਲਸਾਈ ਫੌਜਾਂ ਦੇ ਕੂਕੇ ਦੇਖਿਆ ਅਬਦਾਲੀ ਹੈ ਨੀ ਸੀ, ਜਿਉਂ ਭੱਜਿਆ ਅਬਦਾਲੀ ਉਸ ਤੋਂ ਬਾਅਦ ਮੁੜ ਕੇ ਨੀ ਆਇਆ, ਆਇਆ ਪਰ ਖਾਲਸੇ ਵੱਲ ਨੀ ਝਾਕ। ਉਦੋਂ ਵੱਡਾ ਤਾਂ ਦੁੱਖ ਨੀ ਨਾ ਹੈ ਵੀ ਜੇ ਲੱਖ ਆ ਤਾਂ ਲੱਖ ਤੋਂ 50,000 ਲੈ ਗੁਰਮਾ ਡੇਲੋ ਤੋਂ ਲੈ ਕੇ ਬਰਨਾਲੇ ਦੀ ਜੂਹ ਤੱਕ ਕੁਤਬੇ ਤੇ ਗਹਿਲਾਂ ਦੇ ਵਿੱਚ ਦੀ ਬੜਾਂਗਾ ਹੁੰਦਾ ਹੀ ਗਿਆ। ਅੱਧੀ ਕੌਮ ਜਿਹੜੀ ਦੋ ਦਿਨ ਦੇ ਵਿੱਚ ਮੁੱਕ ਜਾਏ, ਸਭ ਤੋਂ ਵੱਧ ਸ਼ਹੀਦੀਆਂ ਉਹ ਵੱਡੇ ਦੇ ਆਲੇ ਦੁਆਲੇ ਹੋਣ ਜਿੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਵੈਨਾਮ ਸਨ, ਉਹ ਕੌਮ ਨੂੰ ਮਕਾਉਣ ਦੀਆਂ ਗੱਲਾਂ ਕਰਦੇ ਹੋ ਤੁਸੀਂ? ਉਹਦੇ ਵਿੱਚੋਂ ਖੇੜੇ, ਉਹਦੇ ਹਾਸੇ, ਉਹਦੀ ਚੜ੍ਹਦੀ ਕਲਾ ਨੂੰ ਤੁਸੀਂ ਧੋਣੋ ਫੜਦੇ ਫਿਰਦੇ ਹੋ? ਭੁੱਲ ਜਾਓ ਨਾ ਵੀ ਧੀ ਰਾਣੀ ਨੂੰ ਵਧਾਈਆਂ ਨਾ ਮੈਂ ਭੁੱਲ ਜਾ, ਜਨਮ ਦਿਨ ਤਾਂ ਹੈਗਾ ਕੱਲ ਨੂੰ। ਜਪ੍ਰੀਤ ਕੌਰ ਪਰਿਵਾਰ ਹੈਗਾ ਟੂਟੋ ਮਜਾਰੇ ਤੋਂ, ਸਰਦਾਰ ਗੁਰਨੇਕ ਸਿੰਘ ਮਾਨ ਹੋਣੀ ਵੱਡੇ ਭਾਈ ਸਾਡੇ, ਬੜਾ ਪਿਆਰਾ ਸਾਡਾ, ਤੇ ਗੁਰਨੇਕ ਸਿੰਘ ਮਾਨ ਹੋਣੀ ਦਾਦਾ ਜੀ ਤੇ ਸਰਦਾਰਨੀ ਸੁਰਿੰਦਰ ਕੌਰ ਮਾਨ ਦਾਦੀ ਜੀ ਤੇ ਮਨਧੀਰ ਸਿੰਘ ਮਾਨ ਪਿਤਾ ਜੀ ਤੇ ਸਰਦਾਰਨੀ ਅਮਰਦੀਪ ਕੌਰ ਮਾਨ ਮਾਤਾ ਜੀ। ਜਪ੍ਰੀਤ ਕੌਰ ਮਾਨ ਦਾ ਜਿਹੜਾ ਜਨਮਦਿਨ ਹੈ ਕੱਲ ਨੂੰ, 7 ਵਰੇ ਪੂਰੇ ਹੋ ਜਾਣੇ ਨੇ ਤੇ 8ਵਾਂ ਚੜ੍ਹ ਜਾਣਾ। ਵਧਾਈਆਂ ਸਾਰੇ ਮਾਨ ਪਰਿਵਾਰ ਨੂੰ ਤੇ ਖਾਸ ਤੌਰ ਤੇ ਦਾਦਾ ਜੀ ਸਰਦਾਰ ਗੁਰਨੇਕ ਸਿੰਘ ਮਾਨ ਨੂੰ। ਸਾਹਿਬ ਪਰਮਜੀਤ ਸਿੰਘ ਲਾਈਨ ਨੰਬਰ 2 ਜੀ, ਮੈਂ ਆਪਣੀ ਧੁੰਨ ਦੇ ਵਿੱਚ ਬੋਲੀ ਗਿਆ, ਮੈਂ ਕਾਲਰ ਨਹੀਂ ਦੇਖੇ, ਉਡੀਕ ਦੇ ਸੀ, ਦੁਬਾਰਾ ਫੋਨ ਕਰ ਲਿਓ। ਸਰਦਾਰ ਕੁਲਵੀਰ ਸਿੰਘ ਸਾਹਿਬ, ਹਰਪਾਲ ਸਿੰਘ ਮੈਨੂੰ ਲੱਗਦਾ ਸਾਰੇ ਚਲੇ ਗਏ, ਮੁੜੇ ਆਇਓ ਫੇਰ। ਹਰਿੰਦਰ ਸਿੰਘ ਲਾਈਨ ਨੰਬਰ 5, ਜਿਵੇਂ ਤੁਸੀਂ ਪੰਜਾਬ ਦੀ ਅੱਜ ਗੱਲ ਕੀਤੀ, ਮੈਂ ਕਈ ਵਾਰ ਸੋਚਦਾ ਹੁੰਦਾ ਜੀ ਕਿੰਨਿਆਂ ਸਾਲਾਂ ਤੋਂ ਪੰਜਾਬ ਨੂੰ ਲੁੱਟੀ ਜਾਂਦੇ ਆ, ਉਹ ਧਰਤੀ ਵੇਖ ਲਓ ਫੇਰ ਵੀ ਕਿੰਨੀ ਅਮੀਰ ਆ, ਜਾਣੀ ਲੋਕੀ ਉੱਥੇ ਉਵੇਂ ਹੀ ਰਹੀ ਜਾਂਦੇ ਆ, ਕੋਈ 900 ਕਰੋੜ ਉੱਥੋਂ ਲੁੱਟ ਕੇ ਲੈ ਗਿਆ, ਕੋਈ 1000 ਕਰੋੜਾਂ ਚ ਲੈ ਗਿਆ, ਵੀ ਜਾਣੀ ਇੱਕ ਗੱਲ ਵਰਤਾਰਾ ਸਮਝ ਨੀ ਲੱਗਾ ਵੀ ਕਿਹੜਿਆਂ ਵੇਲੇ ਤੋਂ ਉਹਨੂੰ ਲੁੱਟੀ ਜਾਂਦੇ ਆ, ਪਰ ਫੇਰ ਉਹ ਕਿਵੇਂ ਨਾ ਕਿਵੇਂ ਮਾੜਾ ਮੋਟਾ ਆਪਦੇ ਪੈਰਾਂ ਤੇ ਖੜਾ ਹੋ ਜਾਂਦਾ, ਇਹ ਨੀ ਸਮਝ। ਤੇ ਇੱਕ ਜਿਹੜਾ ਸਾਰਿਆਂ ਤੋਂ ਵੱਡਾ ਠੱਗ ਅੰਬਾਨੀ ਜੀ, ਉਹ ਵੀ ਹੁਣ ਦੇਸ਼ ਛੱਡ ਕੇ ਚੱਲਿਆ ਇੰਗਲੈਂਡ ਨੂੰ, 550 ਕਰੋੜ ਦਾ ਮਹਿਲ ਲਿਆ ਉਹਨੇ ਉੱਥੇ 300 ਕਿੱਲੇ ਚ, ਕਹਿੰਦਾ ਵੀ ਮੈਨੂੰ ਭਾਰਤ ਹੁਣ ਠੀਕ ਨੀ, ਵੀ ਜਦੋਂ ਕਰੋਨਾ ਸੀਗਾ ਵੀ ਉਦੋਂ ਮੈਂ ਕਿਤੇ ਬਾਹਰ ਅੰਦਰ ਨੀ ਜਾ ਸਕਿਆ, ਉਹ ਵੀ ਇੱਥੋਂ ਤੱਕ ਹੁਣ ਚੱਲਿਆ ਇਸ ਮੁਲਕ ਚੋਂ। ਇੱਕ ਸੀਗਾ ਹੋਰ ਜੀ, ਕਾਲਜ ਟਾਈਮ ਦੀ ਗੱਲ ਸੁਣਾਵਾਂ ਤੁਹਾਨੂੰ, ਜਦੋਂ ਉਦੋਂ ਵਿੱਚ ਚਲਤੀ ਵੀ ਬਥੇਰੇ ਹੁੰਦੇ ਸੀ, ਅੰਗਰੇਜ਼ੀ ਵਾਲੀ ਮੈਡਮ ਨਾਲ ਬਣਦੀ ਨੀ ਹੁੰਦੀ ਸੀ, ਜਦੋਂ ਉਹਦਾ ਲੈਕਚਰ ਵੇਖਣਾ ਤੇ ਫਿਰ ਧੂਫ ਨੂੰ ਬੰਬ ਬੰਨ ਕੇ ਲਾਉਣਾ ਵੀ 10 ਮਿੰਟਾਂ ਬਾਅਦ ਚੱਲੇ, ਉਹ ਫਿਰ ਜਦੋਂ ਚੱਲ ਪੈਂਦਾ ਹੁੰਦਾ ਸਮਝ ਲਓ ਤਾਲੇਬਾਨ ਵਾਲਿਆਂ ਦੇ ਹਮਲੇ ਵਰਗਾ ਹੀ ਹੁੰਦਾ ਸੀਗਾ, ਤੇ ਉਦੋਂ ਬਾਅਦ ਮੈਡਮ ਸਾਡੀ ਕਲਾਸ ਹੀ ਬਾਹਰ ਗਰਾਊਂਡ ਚ ਲਾਉਣ ਲੱਗ ਪਈ, ਕਹਿੰਦੀ ਮੈਂ ਅੰਦਰ ਕਮਰੇ ਚ ਕਲਾਸ ਹੀ ਨੀ ਲਾਉਣੀ ਤੁਹਾਡੀ। ਠੀਕ ਹੈ ਬਾਈ ਜੀ, ਥੈਂਕ ਯੂ, ਸਾਡੀ ਭੈਣ ਸੰਤੋਸ਼ ਸ਼ਰਮਾ ਯਾਦ ਆਉਂਦੀ ਹੈ, ਜਦ ਵੀ ਉਹਨਾਂ ਨੇ ਮੈਨੂੰ ਘੂਰ ਕੇ ਕਹਿਣਾ ਪਾਪਾ ਜੀ ਨੂੰ ਕਹਿ ਕੇ ਵੀਰ ਜੀ ਨੂੰ ਦੱਸੂ ਅੱਜ ਫੇਰ ਗਲਤ ਲਿਖੀ ਆ ਹਿੰਦੀ, ਸੂਤ ਇਹ ਨਹੀਂ ਆਈ, ਕਦੇ ਬਾਲਾ ਗੁੱਸੇ ਹੋਣਾ ਘੋੜਿਆ ਉਰਿਆ, ਫੇਰ ਵੀ ਕਹਿ ਦਿੰਦੇ ਲਿਆ ਉਰੇ ਲਿਆ ਛੋਟੀ ਉਰੇ ਕਰਾ ਸੂਤ, ਬਹੁਤ ਕੰਮ ਚੱਲਦਾ ਸੀ। ਦੂਰ ਦੂਰ ਤੁਹਾਡਾ ਪ੍ਰੋਗਰਾਮ ਸਾਡਾ ਸਾਰੇ ਪਿਆਰ ਕਰਦੇ ਨੇ, ਜਸਵਿੰਦਰ ਸਿੰਘ ਨੇ ਮੈਨੂੰ ਭੇਜੀ 55 ਨੌਰਥ 339 ਨੌਰਥ ਐਗਜ਼ਿਟ 164 ਦੇ ਕੋਲ, ਤੇ ਪਿਊਰੀਆ ਨੂੰ ਇੱਕ ਸੜਕ ਨਿਕਲਦੀ ਹੈ ਰੌਕਫੋਰਡ 1 ਮੀਲ ਹੈ, ਤੇ ਸ਼ਿਕਾਗੋ ਅੱਗੇ। ਹਰਪਾਲ ਸਿੰਘ ਕੰਗ ਜੀ ਲਾਈਨ, ਹਾਂਜੀ ਹਾਂਜੀ ਗਿੱਲ ਸਾਹਿਬ, ਤੁਸੀਂ ਆਪਣੀ ਧੁਨ ਵਿੱਚ ਬਹੁਤ ਸੋਹਣੀਆਂ ਗੱਲਾਂ ਕੀਤੀਆਂ, ਬੜਾ ਮਜ਼ਾ ਆਇਆ ਸੁਣ ਕੇ, ਸੋਚੇ ਵੀ ਪੈ ਗਿਆ ਵੀ ਦੇਖੋ
ਕੀ ਕੁਛ ਨੀ ਹੋਇਆ ਆਪਣੇ ਆਪਣੇ ਸਿੱਖਾਂ ਨਾਲ ਜਾਂ ਕਿਤਾ ਪੰਜਾਬ ਦੇ ਵਿੱਚ ਦੇਖੋ ਸ਼ਾਂਤੀ ਬਣੀ ਰਹੀ ਆ ਹਨਾ ਅਖਬਾਰਾਂ ਨੇ ਅੱਗ ਲਾਉਣ ਦੀ ਇੰਨੀ ਟਰਾਈ ਕੀਤੀ ਪੁੱਛੋ ਬਸਣਾ ਤੇ ਦੇਖੋ ਕਿੰਨਾ ਇਹਨਾਂ ਦਾ ਪਿਆਰ ਆ ਜੇ ਕਿਤੇ ਹਰ ਇੱਕ ਬਛਿੰਡਾ ਪੰਜਾਬ ਦਾ ਸਿੱਖਾਂ ਨਾਲ ਖੜੇ ਉਹ ਸੋਚੀਏ ਨਾ ਫਿਰ ਸਿੱਖਾਂ ਦਾ ਪੰਜਾਬ ਕਿ ਮੈਂ ਕਹਿੰਦਾ ਆਪਾਂ ਤਾਂ ਕਿਸੇ ਦੁਨੀਆਂ ਚ ਕਿਸੇ ਲੈਣ ਦੇ ਨੀ ਇਹੋ ਜਿਹਾ ਪੰਜਾਬ ਦਾ ਸੂਬਾ ਤੇ ਮੈਂ ਆਹ ਗੱਲ ਕਰ ਮੈਂ ਇੱਕ ਫੇਸਬੁੱਕ ਤੇ ਦੇਖ ਰਿਹਾ ਸੀ 1947 ਦੀ ਜਿਹੜਾ ਉਦੋਂ ਸੱਤ ਕਿਸਾਨ ਦਾ ਸੀ ਬਜ਼ੁਰਗ ਹੁਣ ਤਾਂ 80 ਸਾਲ ਦੀ ਉਮਰ ਆ ਤੇ ਕਹਿੰਦਾ ਵੀ ਗੱਡੀ ਚ ਆਈਏ ਤੇ ਜਦੋਂ ਹਨਾ ਵੱਢ ਵਟਾਂਗਾ ਹੋਇਆ ਇੱਕ ਗੱਡੀ ਦਾ ਕਹਿੰਦਾ ਉਹਨਾਂ ਨੇ ਕਾਰੀ ਦਿੱਤਾ ਮਤਲਬ ਸਾਰੀ ਵੱਢ ਤੋਂ ਕਰਤੀ ਤੇ ਕਹਿੰਦਾ ਤਿੰਨਾਂ ਦਿਨਾਂ ਤੋਂ ਇਹ ਭੈਣ ਭਰਾ ਜਿੱਦਾਂ ਪਿਆਸੇ ਖਾਧਾ ਪੀਤਾ ਕੁਛ ਨੀ ਤੇ ਕਹਿੰਦਾ ਡੈਡੀ ਸਾਡਾ ਫੇਰ ਪੱਗ ਦਾ ਲੜ ਕਹਿੰਦਾ ਗਿੱਲਾ ਕਰਕੇ ਲਿਆ ਤੇ ਉਹਨੇ ਛਿੱਟੇ ਮਾਰੇ ਤੇ ਫਿਰ ਉਹਨਾਂ ਪਤਾ ਲੱਗਾ ਵੀ ਜੀਵੇ ਆ ਤੇ ਪਟਿਆਲੇ ਨੂੰ ਹੀ ਕੋਈ ਮੈਂ ਪੁੱਛਦਾ ਕਿੰਨਾ ਦੁੱਖ ਝੱਲਿਆ ਵੀ ਕੁਮਾਰ ਆ ਉਹ ਕੌਣ ਲੋਕ ਸੀ ਜਿਹੜੇ ਵੱਡੀ ਬੁੱਢੀ ਜਾਂਦੇ ਆ ਆਹ ਹੁਣ ਸਾਡੇ ਨਾਲ ਕਿੰਨਾ ਕੁਛ ਹੋਇਆ ਆਪਾਂ ਪੰਜਾਬ ਚ ਭੁੱਖ ਨੀ ਕੀਤਾ ਸਾਰੇ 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 ਫਿਰਕੇ ਦੇ ਲੋਕ ਸੀ ਉਹ ਕੌਣ ਲੋਕ ਹੋਣਗੇ ਇਹਨਾਂ ਨੇ ਇੰਨਾ ਵੱਢ ਵਟਾਂਗਾ ਕੀਤਾ ਇਧਰੋਂ ਵੀ ਹੋਣ ਲੱਗਾ ਕੀ ਮਤਲਬ ਇਹ ਲੋਕਾਂ ਨੂੰ ਇਹ ਸਮਝ ਲੈਣਾ ਚਾਹੀਦਾ ਵੀ ਕੌਣ ਲੋਕ ਹੈ ਐ ਨੀ ਵੱਢਣ ਟੁੱਕਣ ਲੱਗ ਪੈਂਦੇ ਆ ਇਹੋ ਜਿਹਾ ਕੰਮ ਕਰਦੇ ਕੌਣ ਲੋਕ ਹੈ ਪੈਸੇ ਦੇ ਕੇ ਕਰਾਉਂਦੇ ਤਾਂ ਮਤਲਬ ਪਹਿਲਾਂ ਤੋਂ ਚੱਲੀ ਆਉਂਦਾ ਗੱਡੀਆਂ ਦੀਆਂ ਗੱਡੀਆਂ ਹੀ ਵੱਢ ਟੁੱਕ ਦਿੱਤੀਆਂ ਤੇ ਆਹ ਦੇਖੋ ਪੰਜਾਬ ਤਾਂ ਮੈਂ ਹੁਣ ਆਪਣੀ ਸਮਝ ਵਿੱਚ ਇਹਦਾ ਕੀ ਮਤਲਬ ਹੋਇਆ ਦਿੱਲੀ ਚ ਪੰਜਾਬ ਦੀ ਸ਼ਾਂਤੀ ਸੀ ਕੀ ਕੁਛ ਨੇ ਅਖਬਾਰਾਂ ਵਾਲੇ ਨੇ ਕਰਾਉਣ ਦੀ ਟਰਾਈ ਕੀਤੀ ਗਿੱਲ ਸਾਹਿਬ ਤੁਸੀਂ ਗੱਲਾਂ ਬਹੁਤ ਸੋਹਣੀ ਕੀਤੀਆਂ ਧੰਨਵਾਦ ਜੀ ਧੰਨਵਾਦ ਜੀ ਕੋਈ ਜਿੱਡੀ ਮਰਜ਼ੀ ਸਖ਼ਤ ਗੱਲ ਕਰ ਦਵੇ ਪਰ ਪੰਜਾਬ ਦੇ ਵਿੱਚ ਜਿਹੜੀ ਇਹ ਗੱਲ ਕਹਿਣੀ ਵੀ ਕਿਸੇ ਘੱਟ ਗਿਣਤੀ ਨੂੰ ਜਾਂ ਬਰਾਬਰ ਦੇ ਭੈਣ ਭਾਈ ਦਾ ਨੁਕਸਾਨ ਕਰ ਦਿਓ ਇਹ ਨੀ ਕਦੇ ਹੋ ਸਕਦਾ ਨਾ ਹੀ ਉਹਨੂੰ ਕੋਈ ਕਰਨ ਦਵੇ ਮਾਰ ਮਾਰ ਡੈਂਗਲੇ ਨਾ ਪਾਸੇ ਸੇਕ ਦੇਣਗੇ ਇਹਦੇ ਨਾਲ ਚਾਹੇ ਜਿਹੋ ਜਿਹਾ ਮਰਜ਼ੀ ਹੋਵੇ ਤੇ ਉੱਥੇ ਤਾਂ ਸਰੀਰ ਜਦ ਕੰਬਦਾ ਨਾ ਜਦ ਰੇਸ਼ਮੀ ਜਿਹਾ ਕੁਰਤਾ ਪਜਾਮਾ ਪਾਇਆ ਹੋਵੇ ਨਾ ਤੇ ਗਰੀਬੀ ਕਰਕੇ ਕਿਤੋਂ ਥੋੜਾ ਬਹੁਤਾ ਸਣ ਮਤਲਬ ਵਿੱਚੋਂ ਕਿਤੇ ਨਾ ਕਿਤੇ ਕੋਈ ਮਘੋਰਾ ਵੀ ਥੋੜਾ ਬਹੁਤਾ ਛਣ ਜਿਆ ਗਿਆ ਹੋਵੇ ਉਹਦੇ ਵਿੱਚੋਂ ਫਿਰ ਡੌਲਾ ਫਰਕਦਾ ਬਹੁਤ ਦਿਖਦਾ ਕੰਬਦਾ ਜਾ ਬੰਦਾ ਉਹ ਕਹਿੰਦਾ ਤੂੰ ਕਰੇਗਾ ਕੀ ਉਹ ਐ ਕਹਿੰਦੇ ਨੇ ਫਿਰ ਬੜੇ ਤੋਂ ਬੜਾ ਹੋਵੇ ਤੇਰੇ ਅਰਗੇ ਵੀ ਵੇਖੇ ਐ ਤੁਰਕੇ ਜਦ ਕਹਿ ਕੇ ਉਹ ਕਹਿੰਦਾ ਜਾ ਦੇਖੀ ਜਾਓ ਜਿਹੜਾ ਕੋਈ ਹੋਊ ਹੋ ਜਾਵੇ ਸਾਹ ਅਮਰਪਾਲ ਸਿੰਘ ਲਾਈਨ ਨੰਬਰ 3 ਅੱਛਾ ਜੀ ਸਰ ਜਗਦੀਪ ਸਿੰਘ ਲਾਈਨ 4 ਸਤਿ ਸ੍ਰੀ ਅਕਾਲ ਬਾਈ ਜੀ ਜੀ ਸਤਿ ਸ੍ਰੀ ਅਕਾਲ ਹਾਂਜੀ ਬਾਈ ਆਪਣੇ ਪੰਜਾਬ ਦੀ ਗੱਲ ਤਾਂ ਆਵਾਂ ਵੀ ਉੱਥੇ ਹੁਣ ਜਾਈਦਾ ਨਾ ਤਕਰੀਬਨ ਹਰੇਕ ਸਾਲ ਨੂੰ ਤੇ ਸਾਡਾ ਪਿੰਡ ਕਾਫੀ ਵੱਡਾ ਤੇ ਉੱਥੇ ਜਦੋਂ ਆਪਣਾ ਚੱਲ ਪੈਂਦਾ ਵਿਆਹ ਸ਼ਾਦੀਆਂ ਸੀਜ਼ਨ ਕਿਉਂਕਿ ਪੋਹ ਦੇ ਮਹੀਨੇ ਦਾ ਕਰਦੇ ਨੀ ਕਿਉਂਕਿ ਸਾਹਿਬਜ਼ਾਦੇ ਸ਼ਹੀਦੀ ਦੇ ਦਿਨ ਕਰਕੇ ਉਹ ਤਾਂ ਤਕਰੀਬਨ ਕੋਈ ਤਾਂ ਭਵਨ ਨੀ ਕਰੇ ਨਹੀਂ ਤਾਂ ਹੁਣ ਤਾਂ ਤਕਰੀਬਨ ਹੀ ਨੀ ਕਰਦੇ ਬਣਦੀ ਆ ਜਦੋਂ ਮਾਘ ਸ਼ੁਰੂ ਹੋ ਗਿਆ ਮੌਸਰ ਸਾਹਿਬ ਵਾਲੇ ਮੇਲੇ ਤੋਂ ਬਾਅਦ ਫਿਰ ਚੱਲ ਪੈਂਦਾ ਕੰਮ ਤੇ ਸਾਡੇ ਘਰਾਂ ਚ ਵੀ ਸਾਡਾ ਚਾਚਾ ਲੱਗਦਾ ਤੇ ਉਹ ਉਹਨੇ ਫਿਰ ਹੱਥ ਨੇ ਲਾ ਕੇ ਘੁੱਟਣ ਕਹਿਣਾ ਲਾ ਵੀ ਹੁਣ ਤੌਲੀ ਮੈਂ ਕਹਿੰਦਾ ਨਿੱਤ 10-15 ਕੁਇੰਟਲ ਖੰਡ ਖੜਿਆ ਕਰਨੀ ਹੈ ਤੇ ਫਿਰ ਵਾਢੀਆਂ ਤੱਕ ਉਵੇਂ ਚੱਲਦਾ ਕੰਮ ਤੇ ਬਾਕੀ ਜਿਹੜੀ ਤੁਸੀਂ ਦੀਵਾਲੀ ਦੀ ਗੱਲ ਕਰਦੇ ਹੋ ਜਦੋਂ ਆਪਾਂ ਨਿੱਕੇ ਨੇ ਉਦੋਂ ਸਾਡੇ ਆਪਣੇ ਜਿਵੇਂ ਚੌੜੇ ਜਿਹੇ ਚ ਇਕੱਠੇ ਹੋ ਜਾਂਦੇ ਸਾਰੇ ਉੱਥੇ ਤੇ ਉਹ ਸਾਰਿਆਂ ਨੇ ਲਿਆ ਕੇ ਉੱਥੇ ਪਟਾਕੇ ਚਲਾਉਣੇ ਦੇ ਤੜਕੇ ਨੂੰ ਪੇਪਰ ਹੀ ਪੇਪਰ ਦੇ ਢੇਰ ਲਾਇਆ ਪਿਆ ਹੁੰਦਾ ਜੀ ਤੇ ਦੂਜਾ ਸਾਡਾ ਗੁਆਂਢੀ ਸੀ ਇੱਕ ਉਹਨੇ ਜਿਹੜਾ ਲਿਆ ਉਹਨਾਂ ਨੇ ਲਿਆ ਕੇ ਲਿਫਾਫਾ ਉਹਦਾ ਰੱਖ ਕੇ ਦੀਵਾ ਡੰਡੋਲੀ ਤੇ ਦੋਹਾਂ ਤਿੰਨਾਂ ਮਿੰਟਾਂ ਚ ਲਾ ਲਾ ਗਿਆ ਕਿਸੇ ਸਾਰੇ ਕਲਾਸ ਦੇ ਮੁੜ ਘੜੇ ਬਾਹਰ ਆਏ ਨਾ ਲਿਆਓ ਵੀ ਹੁਣ ਤੁਹਾਡੇ ਵਿਹਣਾ ਕਿਵੇਂ ਚੱਲਦੇ ਪਾਸੇ ਕੰਨ ਨਾਲ ਖੇਸੀ ਦੀ ਬੁੱਕਲ ਮਾਰ ਕੇ ਬਹਿ ਜਾਂਦਾ ਤੇ ਬਾਕੀ ਜੇ ਪਿੰਡ ਦੇ ਵਿੱਚ ਰੌਲਾ ਰੱਪਾ ਦੇਖਦਾ ਮਾਰਦਾ ਲੜਕਦਾ ਹੋ ਜਾ ਤਕੜਾ ਆ ਗਿਆ ਜੇ ਕੋਈ ਜਦ ਘੁੱਟ ਪੀ ਗਏ ਢੋਏ ਨੂੰ ਘੁੱਟਦਾ ਕਰਦਾ ਜਾਂ ਕਿਵੇਂ ਹਨਾ ਸਾਰਾ ਪਿੰਡ ਇਕੱਠਾ ਹੋ ਜੂਗਾ ਤੇ ਉਹਦੀ ਛਾਪ ਜਾਂਦਾ ਅਗਲਾ ਮੇਰਾ ਟੋਪਿਕ ਪੰਜਾਬ ਦਾ ਤਾਂ ਹੈਗਾ ਪਰ ਪੰਜਾਬੀਆਂ ਦਾ ਹੀ ਆ ਹੈ ਇੱਥੋਂ ਦਾ ਕਰੋ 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 ਗੱਲ ਕੋਈ ਨਾ ਜਿੱਦਾਂ ਕਿ ਆਪਾਂ ਜਾਣਦੇ ਹਾਂ ਕਿ 25 ਸਾਲ ਤੋਂ ਕੀ ਕੁਛ ਹੁੰਦਾ ਰਿਹਾ ਏਅਰਪੋਰਟ ਤੇ ਏਅਰਪੋਰਟ ਨਵਾਂ ਧੱਕਾ ਖੋਲਣ ਦਾ ਪਹਿਲੀ ਜਨਵਰੀ ਤੋਂ ਅੱਛਾ ਦੱਸੋ ਕੰਟਰੈਕਟ ਨਵਾਂ ਹੋਣਾ ਸੀ 3 ਸਾਲ ਦਾ ਕੰਟਰੈਕਟ ਕੀਤਾ ਅੱਗੇ 10 ਸਾਲ ਦਾ ਕੀਤਾ ਜੀ ਆਪਾਂ 6 ਸਾਲ ਜਦੋਂ ਆਪਾਂ ਕੰਮ ਕਰਦੇ ਸੀਗੇ ਜੀ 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 ਜਿਹੜੀ ਪੱਕੀ ਫੀਸ ਸੀ ਉਹ ਜਗ੍ਹਾ ਪਰ ਪਿਕਅਪ ਟ੍ਰਿਪ $3.5
ਲਾਤੇ। ਅੱਛਾ ਟ੍ਰਿਪ ਚੱਕਣ ਦੇ? ਨਾ ਚੱਕਣ ਦੇ ਨੀ, ਜਿਹਨੇ ਡਰੋਪ ਕਰਨ ਵੀ ਜਾਣਾ ਟਾਊਨ ਚੋ ਸਾਢੇ ਤਿੰਨ ਰੋਜ਼ ਹੋਊਗਾ। ਬੱਲੇ ਆਹ ਧੱਕੇ ਚਾਈ, ਇਹ ਵੀ ਪੰਜਾਬੀਆਂ ਦੇ ਸਹਿਣਾ ਨੀ ਹੈ। ਕੋਈ ਪੰਜਾਬੀਆਂ ਪੁਰਾਣਾ ਆਪਣਾ ਹੈਗਾ ਕੰਮ ਹੀ ਆ, ਜੋ ਮਰਜ਼ੀ ਕਰੀ ਆਪਾਂ ਸਹਿ ਕੇ ਫਿਰ ਉੱਥੇ ਉੱਥੇ ਖੜੇ ਆ, ਪਰ ਤਾਂ ਵੀ ਇੰਨੀ ਧੱਕਿਆ ਨਿਆਜ ਇੰਨੀ ਜਿਆਦੀ ਮਾੜੀ ਗੱਲ ਆ। ਚੇਤਾ ਹੋਊਗਾ ਕਿ ਉਦੋਂ ਆਪਣੇ ਆਉਂਦੇ ਸੀਗੇ ਗੁਰਵਿੰਦਰ ਧਾਰੀਆ, ਜੋ ਆਪਾਂ ਇੱਕ ਵਾਰੀ ਪ੍ਰੋਗਰਾਮ ਕੀਤਾ ਸੀ ਹਾਲ ਵਿੱਚ ਗ੍ਰੈਂਡ ਤਾਰੂਪੀਆ, ਸਾਰੀਆਂ ਤਿੰਨੋਂ ਫੈਡਰਲ ਪ੍ਰੋਵਿੰਸ਼ੀਅਲ ਮਿਨਿਸਟਰ ਸੱਦੇ ਸੀ। ਮੈਂ ਚਾਹੁੰਦਾ ਕਿ ਜੇ ਤੁਸੀਂ ਕਰਕੇ ਉਹ ਕਰੋ ਤਾਂ ਕਿਸ ਤਰੀਕੇ ਆਪਾਂ ਇਹਨਾਂ ਦੁਬਾਰਾ ਥੋੜੀ ਨੱਥ ਪਾਉਣ ਦੀ ਕੋਸ਼ਿਸ਼, ਕਿਉਂਕਿ ਹੈਰੀ ਬੈਨ ਨਾਲ ਗੱਲ ਕੀਤੀ, ਕਹਿੰਦੇ ਏਅਰਪੋਰਟ ਸਾਡੇ ਸੁਣਦਾ ਨਹੀਂ ਗਾ, ਐਮ ਪੀ ਦਾ ਕਰ ਰਹੀ ਉਹ ਨੀ ਸੁਣਦਾ, ਸੁਣਦਾ ਫਿਰ ਕੌਣ ਇਹਨਾਂ ਦੀ ਵੀ ਦੱਸ ਦਿਓ। ਉਹ ਮਿਨਿਸਟਰ ਬਣ ਗਏ ਜੀ, ਹੁਣ ਉਹ ਨਾਲ ਗੱਲ ਕਰੋ ਤੁਸੀਂ, ਆਪੋਜੀਸ਼ਨ ਦੀਆਂ ਗੱਲਾਂ ਨੇ ਕੋਈ ਨਾ, ਆਪਾਂ ਕਰਦੇ ਹਾਂ ਸੋਮਵਾਰ ਨੂੰ ਕਰਦੇ ਹਾਂ ਜੀ। ਨਹੀਂ ਗੱਲ ਇੱਕ ਨੀ, ਮਿਨਿਸਟਰ ਬਣ ਗਏ, ਮਿਨਿਸਟਰ ਤੌਰ ਤੇ ਕਿਹਾ ਉਹਨੇ ਕਿ ਸਾਨੂੰ ਪੁੱਛਣਾ ਨੀ ਏਅਰਪੋਰਟ ਤੇ, ਉਹੀ ਕਿਹਾ ਜੀ, ਉਹੀ ਕਹਿਣਾ ਮੈਂ, ਉਹੀ ਕਿਹਾ, ਉਹੀ ਕਿਹਾ। ਹਾਂ ਹਾਂ ਓਕੇ ਜੀ, ਧੰਨਵਾਦ। ਕੋਈ ਕਿਹੜਾ ਲੈਣ ਜਾਣਾ, ਕੋਈ ਰੰਗੀ ਵੀ ਘਰਿਆ ਗਜ ਵੀ ਘਰਿਆ, ਜਦੇ ਫੇਰ ਦਿਆਂਗੇ ਸੋਮਵਾਰ, ਕੋਈ ਫਿਕਰ ਨੀ। ਸਰ ਕਸ਼ਮੀਰ ਸਿੰਘ ਲਾਈਨ ਨੰਬਰ 2 ਆਖਰੀ ਕਾਲਰ ਹੋ ਜੀ। ਕਸ਼ਮੀਰ ਸਿੰਘ ਜੀ, ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ। ਗੱਲ ਤੁਸੀਂ ਗੱਲਾਂ ਕਰਦੇ ਜੀ, ਬੜੀ ਵਧੀਆ ਗੱਲਾਂ ਜੀ ਕੀਤੀਆਂ। ਸਾਡੇ ਬਜ਼ੁਰਗ ਹੁਣ ਤਾਂ ਇੰਨੀ ਪੂਰੇ ਹੋ ਗਏ, ਉਹਨੇ ਸਾਰੀ ਗੱਲ ਜਿੱਦਾਂ ਵੀ ਅੱਜ ਸੁਣਾਉਣੇ, ਅਸੀਂ ਬਹਿ ਕੇ ਸੁਣਨੀਆਂ ਗੱਲਾਂ ਤੇ ਸਾਨੂੰ ਹਰ ਇੱਕ ਜੰਗ ਦੀ ਹਰ ਇੱਕ ਗੱਲ ਉਹਨੇ ਸੁਣਾਉਣੀ ਸਾਨੂੰ। ਜਿੱਦਾਂ ਪੜਿਆ ਬਹੁਤ ਹੈਗਾ ਜੀ, ਜਿੱਦਾਂ ਹੁਣ ਤੁਸੀਂ ਸੁਣਾਉਣੇ ਆ, ਮੈਨੂੰ ਏਦਾਂ ਚੰਗਾ ਲੱਗਦਾ ਜਿੱਦਾਂ ਬਜ਼ੁਰਗ ਸੁਣਾਉਂਦੇ ਸਾਡੇ ਹੁੰਦੇ ਸੀ ਨਾ। ਫਿਰ ਜਿੰਨਾ ਚਿਰ ਮੈਂ ਟਰੱਕ ਤੇ ਜਾਂਦਾ ਤੇ ਮੈਂ ਕਈ ਵਾਰੀ ਮੈਂ ਵਧੀਆ ਗੱਲ ਸੁਣਦਾ ਉਹਨਾਂ ਦੀ, ਹਰ ਇੱਕ ਗੱਲ ਕਿੱਥੇ ਹੋਈ ਕਿੱਦਾਂ ਹੋਈ। ਬਾਕੀ ਗੱਲ ਸਾਹਿਬ ਜਿਹੜੀ ਆਪਾਂ ਗੱਲ ਕਰਦੇ ਹਾਂ ਸਿੱਖਾਂ ਦੀ, ਸਿੱਖ ਤੁਸੀਂ ਦੱਸ ਵੀ ਰਹੇ ਵੀ ਆਪਾਂ ਉਦੋਂ ਨੀ ਮਰੇ ਜਦੋਂ ਆਪਾਂ ਥੋੜੇ ਸੀਗੇ, ਹੁਣ ਤਾਂ ਆਪਾਂ ਹੈ ਬਹੁਤ ਜਾਂਦੇ ਹਾਂ, ਇਹਦੇ ਕਰਕੇ ਮਾਰਨ ਵਾਲੇ ਸਾਨੂੰ ਬਹੁਤ ਹੈ। ਪਰ ਇੱਕ ਨਾ ਗੱਲ ਸਾਹਿਬ ਇੱਥੇ ਵੀ ਆਪਣੇ ਰੇਡੀਓ ਦੇ ਸਿੱਖ ਵਿਰੋਧੀ ਵੀ ਹੈਗੇ, ਦੇਖੋ ਪਿੱਛੇ ਹੀ ਬੜੇ ਭੇਡਾਂ ਬੜੀਆਂ ਹੈ, ਉਹਦੇ ਕੋਲ ਕਿੱਦਾਂ ਗੱਲਾਂ ਕਰਦੀਆਂ ਆਪਾਂ ਹੋਰਾਂ ਦਾ ਕੀ ਕਰ ਬਈ। ਆਪਾਂ ਆਪਣੇ ਰੇਡੀਓ ਦੇ ਵੀ ਦੇਖੋ ਤਾਂ ਆਪਣੇ ਰੇਡੀਓ ਤੇ ਬੈਠੇ ਆ, ਕਿੱਦਾਂ ਭੇਡਾਂ ਆ ਕੇ ਫਿਰ ਸਿੱਖਾਂ ਦੇ ਉੱਤੇ ਆਗੂ ਕਰਦੇ ਆ, ਆਹ ਕਰ ਦਿੱਤੇ ਕਿਸਾਨਾਂ ਨੇ, ਆਹ ਕਰ ਤੋਂ ਪਿੱਛੇ ਸਾਰਾ ਉਹ ਲਪੇਲ ਲਪੂਟ ਕੇ, ਭੇਡਾਂ ਹਜੇ ਵੀ ਹੈਗੀਆਂ ਜੇ ਕਿਤੇ ਗਈਆਂ ਨੀ ਆਪਣੇ ਕਿਸਾਨ ਉਤਰੀਆਂ ਫਿਰਦੀਆਂ ਜੀ। ਓਕੇ ਕੋਈ ਨਾ ਜੀ, ਕੋਈ ਨਾ, ਧੰਨਵਾਦ। ਕਿਸੇ ਜਕਾਰੇ ਨਾਲ ਮੱਸੇ ਦੇ ਸਿਰ ਤੇ ਨੇਜੇ ਤੇ ਮੱਸੇ ਦਾ ਸਿਰ ਨੇਜੇ ਦੇ ਟੰਗ ਕੇ ਬੁੱਢਾ ਜੌੜ ਪਹੁੰਚੇ ਸੁਖਤ ਸਿੰਘ ਤੇ ਮਹਿਤਾਬ ਸਿੰਘ ਦਾ ਸਵਾਗਤ ਹੋਇਆ। ਇਹੀ ਜਕਾਰਾ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਲੱਗਦਾ ਤਾਂ ਪਹਾੜੀ ਰਾਜਿਆਂ ਦੇ ਕੰਨ ਖੜੇ ਹੁੰਦੇ ਆ। ਮਾਝੇ ਚੋਂ ਆਏ 40 ਸਿੰਘ ਇਹੀ ਜਕਾਰਾ ਲਾ ਖਦਰਾਂ ਦੀ ਧਾਰ ਤੇ ਟਿੱਡੀ ਸਾਹਿਬ ਕੋਲ ਸ਼ਹੀਦ ਹੋਏ। ਕਿਸੇ ਜਕਾਰੇ ਨੇ ਚੱਪੜ ਚਿੜੀ ਚ ਅਨਘੜ ਜੇ ਡੰਡਿਆਂ ਗੰਡਾਸੇ ਨਾਲ ਲੜਦੇ ਲੋਕਾਂ ਨੂੰ ਫਤਿਹ ਦੇ ਕੇ ਸਰਹੰਦ ਨੂੰ ਤੋਰਿਆ। ਇਹੀ ਜਕਾਰਾ ਬਾਬਾ ਦੀਪ ਸਿੰਘ ਦੀ ਖਿੱਚੀ ਲੀਕ ਨੂੰ ਟੱਪਣ ਵੇਲੇ ਸਿੰਘਾਂ ਨੇ ਲਾਇਆ। ਇਹੀ ਜਕਾਰਾ ਲਾ ਕੇ ਗਿਣਤੀ ਮਿਣਤੀਆਂ ਤੋਂ ਦੂਰ ਗੜੀ ਚਮਕੌਰ ਤੋਂ ਪੰਜ ਪੰਜ ਦੇ ਜਥੇ ਬਣਾ ਕੇ ਨਿਕਲੇ। ਇਹੀ ਜਕਾਰਾ ਲਾ ਕੇ 6 ਜੂਨ ਨੂੰ ਸਿੰਘ ਨਿਕਲੇ ਤੇ ਅਕਾਲ ਤਖ਼ਤ ਸਾਹਿਬ ਦੇ ਸਾਹਮਣੇ ਜਫਾਲ ਡਿੱਗੇ ਤੇ ਅਮਰ ਹੋਈ। ਜਕਾਰਾ ਕਦੇ ਲਾਇਆ ਨੀ ਜਾਂਦਾ, ਜਿੱਤ ਤੇ ਚੜ੍ਹਦੀ ਕਲਾ ਦੇ ਸਰੂਰ ਚ ਆਪੇ ਲੱਗਦਾ। ਪੰਜਾਬ ਦਾ ਅਤੀਤ ਹੁਣ ਤੇ ਭਵਿੱਖ ਇਸੇ ਜਕਾਰੇ ਚ ਪਿਆ, ਚੜ੍ਹਦੀ ਕਲਾ ਹੋਵੇ। ਸੋਮਵਾਰ ਨੂੰ ਆਉਣਾ 12:30 ਵਜੇ ਅਖੀਰ ਚ ਕਮਰ ਗਰਿਆਲ ਤੁਹਾਡੇ ਲਈ। ਰੱਬ ਰਾਖਾ।